हाजिर है जी सारे का अपना प्रभाग। इस वे मैं दस दया कि पंजाब च अमृतसर के समय के मुताबिक घड़िया से रात के सही 8:34 हो रहे ने। मैं स्वागत करता हुआ सारे फतेह अर्ज करता प्रोग्राम दीवे की लोह च वाहिगुरु जी का खालसा वाहिगुरु जी की फतेह। पिछले दिनों तो असि कुछ नवे विषया से असि गलबात करते रहे, सिख राजनीति बारे भी गलबात की है। बहुत भरमा हुंगारा मिले सानू, कुछ दो चार कालर छड़ के साथ तकरीबन मैंने लगता 1800 के करीब जे प्रोग्राम स्रोते सुनते हैं उन्होंने सारे ने सू हलाशेरी दी है, साडे हौसले बुलंद ने। बहुत उन्होंने सारे का धन्यवाद करते हैं जी, असि तह दिलों धन्यवाद करते हैं उन्होंने सारे का जिन्होंने निजी तौर के उत्ते सानू कॉल करके साडे जेडे स्टूडियो कॉल करके सानू हलाशेरी दी है। उम्मीद करते हैं असी कि जिहड़ी साडी गलबात है इस नूं इसे तरह प्यार करते रहोगे, इसे तरह सानू तुसी अच्छा लगता है जी। साडे जिहड़े स्रोते ने वार बार सानू उन्होंने कई बार कहा कि भाई पप्पलप्रीत सिंह उन्होंने नाल तुसी गलबात करो, ते उन्होंने नाल कुछ जो नौजवानों के विच गिरावटां आईयां ने जां जदों असीं चंडीगढ़ दे विच वड्डे शहरां दे विच पंजाब दे सिख नौजवान नूं पतित होने का शिकार होके ते मोटरसाइकलां ते खास करके पटाके बजाते हुए असीं आम देखते हैं, इहदा कारण तुसीं की समझदे हो? ये उन्होंने पूछा सी कि इस तरह के सवाल उन्होंने करना तुसीं साडे स्रोतियां ने कि पप्पलप्रीत सिंह होरी क्योंकि सीधे तौर दे उत्ते विचर रहे ने ते माझे दी जिहड़ी धरती है उत्थों दा माहौल की है। तुसीं पिछले दिनां दे विच पंजाब दा काफी दौरा कीता वख-वख थावां दा, मालवे च खास करके तुसीं विचरे हो, कोई फर्क लगता जां इक्को जिहे लगदे ने तुहानूं सारे? सब तो पहला तो आप गल करिए कि साडे नौजवान सानू उन्हां नूं अपना कहना पऊगा। सब तो पहला साडे नौजवान इंज क्यों करदे आ, उन्हां दे मुखां तों दाड़ा सारिआं तों नहीं, जिन्हें पथत ने उन्हां दी गल कर रहे हां साडे भरावां दे मुखां तों दाड़ा क्यों लोप हो गया, उन्हां दे कन्नां च नत्तियां क्यों आ गईआं, उन्हां दे वाल जिहड़े ने जिथे सिर दे अध विच गुरु दी बख्शिश केसां वाला जूड़ा होना सी, केस खड़ दी प्राप्त जिहड़ी प्राप्ति है महाराज ने बख्शिश कीती आ, उस थां दी जिहड़ी बख्शिश है ओह नहीं दिस रही। फिर ये वेखिए कि गुरमत तो साडे नौजवान जो बच्चियां तो नौजवानी तक पहुंचे आ वो बच्चे गुरमतों दूर हो आ, हुण उन्हां नूं किवें प्रेरना? एक प्रेरण का तरीका यह भी आ, कई प्रचारक इस तरह वरतदे आ जां उन्हां दे सीनियर्स गार्डियन जां आला दुआला पिंडां दा कि उन्हां नूं इस बुरे तरीके नाल डांट दिंदे आ, वो नेड़े आउण दी थाएं होर दूर हो जांदे आ। जिवें उन्हां जवानां नूं मुसलमान जां ब्राह्मण कह के आवाज मारनी, गल इह नहीं गी, उन्हां दा स्वैमान होण दी लोड़ आ, उह वापस जरूर अपने घर च परतणगे। जदों उन्हां दा अहसास जाग गया उह किसे गुरसिख दे राहीं जागणा, सुते सिद्ध गुरु साहिब दी कृपा नाल जागणा, सो सानूं उह अहसास जगाउण दी लोड़ आ कि उन्हां नूं अपना जिहड़ा इतिहास आ उधर परतण, गुरबाणी नाल जुड़ना, कुल मिला के जदों गुरमती राह दे उत्ते जिहड़े जवान आ जांदे आ उह फिर दर्शनी हो जांदे आ ते दुनिया रुक रुक के उन्हां दे वेखदी आ कि कोई सिंह लंघ रहे आ, सिंघनियां लंघ रही जी। वेरी गुड। ਤੁਸੀਂ ਮੈਂ ਅਗਲੇ ਸਵਾਲ ਤੇ ਆਉਣਾ, ਮੈਂ ਪੁੱਛਿਆ ਸੀ ਕਿ ਮਾਝੇ ਦੇ ਵਿੱਚ ਸਥਿਤੀ ਕੁਝ ਵੱਖਰੀ ਹੈ ਜਾਂ ਮਾਲਵੇ ਚ ਵੱਖਰੀ ਹੈ ਜਾਂ ਬਿਲਕੁਲ ਇੱਕੋ ਜਿਹਾ ਹੀ ਹੋਇਆ ਪਿਆ ਸਾਰਾ ਕੁਝ? ਇਸ ਤਰੀਕੇ ਨੂੰ ਆਪਾਂ ਕੋਈ ਵਿਸ਼ੇਸ਼ ਕਰਕੇ ਏਦਾਂ ਨਹੀਂ ਕਰ ਸਕਦੇ ਕਿ ਕਿੱਥੇ ਸਿੱਖੀ ਵਧੇਰੇ ਆ ਕਿੱਥੇ ਘੱਟ ਆ, ਪਰ ਇੰਨਾ ਜ਼ਰੂਰ ਆ ਕਿ ਬੀਤੇ ਕੁਝ ਸਾਲਾਂ ਕਰਕੇ ਦਸਤਾਰਾਂ ਸਿਰਾਂ ਦੇ ਉੱਤੇ ਵਧੇਰੇ ਦਿਸਣ ਯੋਗ ਹੋ ਗਈਆਂ, ਸੋਹਣੀਆਂ ਦਸਤਾਰਾਂ। ਇਹਦੇ ਵਿੱਚ ਖਾਸ ਤੌਰ ਤੇ ਜਿਹੜੇ ਵੀਰਾਂ ਨੇ ਉਪਰਾਲੇ ਕੀਤੇ ਆ ਉਹਨਾਂ ਨੇ ਪਿੰਡ ਪਿੰਡ ਜਾ ਕੇ ਕੈਂਪ ਲਾਏ ਆ, ਇਹ ਇੱਕ ਵੱਡਾ ਮਹੱਤਵ ਦਿਸਿਆ। ਫਿਰ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਕਈ ਸਿੰਘ ਪਿੰਡ ਪੱਧਰ ਤੇ ਕੰਮ ਕਰ ਰਹੇ ਆ, ਉਹ ਬਹੁਤ ਜ਼ਰੂਰੀ ਆ, ਚਾਹੇ ਜ਼ਿਲ੍ਹੇ ਲੈਵਲ ਤੇ ਜਥੇਬੰਦੀਆਂ ਨੇ, ਪੰਜਾਬ ਲੈਵਲ ਤੇ ਨੇ, ਅਤੇ ਕੌਮਾਂਤਰੀ ਪੱਧਰ ਤੇ ਵੀ ਸਿੰਘ ਜਿਹੜੇ ਪ੍ਰਚਾਰ ਕਰਨ ਲਈ ਦਸਤਾਰਾਂ ਦੇ ਰੂਪ ਦੇ ਵਿੱਚ ਵਿਦੇਸ਼ਾਂ ਜਾਂਦੇ ਆ, ਹੋਰ ਥਾਈਂ ਜਾਂਦੇ ਆ। ਪਰ ਗੱਲ ਆ ਕਿ ਗੱਲ ਘਰ ਤੋਂ ਚੱਲਣੀ ਆ, ਆਪਣੇ ਵਿਹੜੇ ਤੋਂ ਚੱਲਣੀ ਆ, ਇਲਾਕੇ ਚੋਂ ਚੱਲਣੀ ਆ, ਫਿਰ ਅੱਗੇ ਉਹਨੇ ਅੱਗੇ ਵਧਣਾ। ਸੋ ਸਾਨੂੰ ਲੋੜ ਕੀ ਆ ਇੱਥੇ, ਜਦੋਂ ਤੁਸੀਂ ਆਪਾਂ ਇਹਨੂੰ ਖੇਤਰ ਦੇ ਤੌਰ ਤੇ ਕਹਾਂਗੇ ਕਿ ਕਿੱਥੇ ਵੱਧ ਕਿੱਥੇ ਘੱਟ, ਇਹ ਅਨੁਮਾਨ ਕਰਨਾ ਬਹੁਤ ਔਖਾ, ਕਿਉਂਕਿ ਨਾ ਤਾਂ ਆਪਣੇ ਕੋਲ ਇਸ ਤਰ੍ਹਾਂ ਦਾ ਕੋਈ ਫਾਰਮੂਲਾ ਵਾ, ਸਰਕਾਰੀ ਪੱਧਰ ਵਾਂਗ ਕੋਈ ਸੈਂਸਸ ਨਹੀਂ ਗਾ ਕਿ ਅਸੀਂ ਕੋਈ ਮਰਦਮਸ਼ੁਮਾਰੀ ਵਾਂਗ ਕੋਈ ਕੱਢ ਸਕੀਏ ਨਤੀਜਾ। ਪਰ ਇਹ ਜ਼ਰੂਰ ਆ ਕਿ ਇਹ ਗੱਲ ਸਾਨੂੰ ਪੋਜ਼ਿਟਿਵ ਗੱਲਾਂ ਅੱਗੇ ਲੈ ਕੇ ਆਉਣੀ ਚਾਹੀਦੀਆਂ। ਜੇ ਨਿਰਾਸ਼ਤਾ ਵੱਲ ਜਾਵਾਂਗੇ
ਤੇ ਉਹ ਫਿਰ ਉਹਦੇ ਵਿੱਚੋਂ ਨਾ ਵਾਚਕ ਨਜ਼ਰੀਆ ਹੀ ਅੱਗੇ ਆਊਗਾ। ਸਾਨੂੰ ਆਪਟੀਮਿਸਟਿਕ ਹੋਣਾ ਪੈਣਾ। ਮੈਂ ਮੰਨਦਾ ਕਿ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰ ਜਾਣ ਦਾ ਜਿਹੜਾ ਮਾਣ ਆ ਉਹ ਮੁੜ ਤੁਰਿਆ ਵਾ। ਪਿਛਲੇ 5-7 ਸਾਲਾਂ ਤੇ ਬੱਸਾਂ ਵਿੱਚ ਸਫ਼ਰ ਕਰਦਿਆਂ ਵੀ, ਆਮ ਪਬਲਿਕ ਲਾਈਫ ਚ ਵਿਚਰਦਿਆਂ ਵੀ, ਸਿੱਖ ਨੌਜਵਾਨ ਜਿਹੜੇ ਆ ਦਸਤਾਰਾਂ ਸਮੇਤ ਸਾਨੂੰ ਦਿਸਦੇ ਆ, ਇਸ ਗੱਲ ਦਾ ਮਾਣ ਆ। ਹੁਣ ਗੱਲ ਅਗਲੀ ਇਹ ਆ ਕਿ ਗੁਰਮਤ ਦੇ ਰਾਹ ਉੱਤੇ ਉਹਨਾਂ ਨੂੰ ਤੁਰਿਆ ਕਿਵੇਂ ਜਾਵੇ। ਜਿਵੇਂ ਬੱਚਿਆਂ ਨੂੰ ਗੁਰਬਾਣੀ ਸੰਖਿਆ ਦੀ ਗੱਲ ਆ, ਜਿਹੜੀਆਂ ਜਿਹੜੀਆਂ ਸਿੱਖ ਕਲਾਵਾਂ ਨੇ ਉਹਨਾਂ ਵੱਲ ਪਿੰਡ ਪੱਧਰ ਦੇ ਕੰਮ ਸ਼ੁਰੂ ਹੋ ਜੇ ਤੇ ਫਿਰ ਸਾਡੇ ਜਵਾਕ ਇਸ ਪਾਸੇ ਜਾਣ ਹੀ ਨਾ ਤੇ ਜਵਾਨ ਹੋ ਕੇ ਉਹਦੀ ਸ਼ੋਭਾ ਵਧਾਉਣ, ਉਹ ਸਿੰਘ ਸਿੰਘਣੀ ਦੇ ਰੂਪ ਚ ਵਿਚਰਨ। ਜੀ ਬਿਲਕੁਲ ਜੀ, ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈ। ਪਰ ਅਸੀਂ ਇੱਕ ਗੱਲ ਦੇਖਦੇ ਹਾਂ ਕਿ ਜਿੰਨੇ ਵੀ ਨੌਜਵਾਨਾਂ ਨਾਲ, ਪਤਿਤ ਨੌਜਵਾਨਾਂ ਦੇ ਨਾਲ ਮੈਂ ਗੱਲ ਕੀਤੀ ਜਾਂ ਤੁਸੀਂ ਗੱਲ ਕੀਤੀ, ਉਸ ਗੱਲਬਾਤ ਦੇ ਸਵਾਲ ਜੋ ਅਸੀਂ ਕੀਤੇ ਉਹਨਾਂ ਦੇ ਜਵਾਬ ਜੋ ਮਿਲਦੇ ਨੇ ਬੜੇ ਹੈਰਾਨਕੁਨ ਹੁੰਦੇ ਨੇ। ਉਹ ਨੌਜਵਾਨਾਂ ਦਾ ਕਹਿਣਾ ਕਿ ਸਾਡੇ ਤੱਕ ਕੋਈ ਲਿਟਰੇਚਰ ਉਪਲਬਧ ਨਹੀਂ, ਸਾਨੂੰ ਕੋਈ ਦੱਸਣ ਵਾਲਾ ਨਹੀਂ, ਸਾਨੂੰ ਇਤਿਹਾਸ ਬਾਰੇ ਕਿਸੇ ਨੇ ਜਾਣਕਾਰੀ ਨਹੀਂ ਦਿੱਤੀ, ਤਾਂ ਇਹ ਕਾਫੀ ਸਾਡੀ ਜਿਹੜੀ ਹਾਲਤ ਆ ਉਹ ਚੰਬੇ ਚ ਪੈ ਜਾਂਦੀ ਹੈ ਕਿ ਅਜਿਹਾ ਕਿਉਂ ਹੈ। ਕੀ ਤੁਸੀਂ ਉਹਨਾਂ ਨੌਜਵਾਨਾਂ ਦੀ ਇਸ ਗੱਲ ਨਾਲ ਸਹਿਮਤ ਹੋ ਕਿ ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ? ਇੱਕ ਇਹ ਗੱਲ ਜ਼ਰੂਰ ਆ ਕਿ ਠੀਕ ਹੈ, ਮੰਨ ਲਓ ਇਹ ਘਾਟ ਜ਼ਰੂਰ ਆ, ਆਪਾਂ ਜਿਹੜੀ ਤੁਹਾਡੀ ਗੱਲ ਆ ਕਿ ਉਹਨਾਂ ਤੱਕ ਉਹ ਗੱਲ ਨਹੀਂ ਪਹੁੰਚੀ, ਪਰ ਜਿਹੜੀ ਗੱਲ ਉਹਨਾਂ ਤੱਕ ਆਪਣੇ ਆਪ ਪਹੁੰਚ ਰਹੀ ਆ ਸਾਨੂੰ ਵੇਖਣੀ ਚਾਹੀਦੀ ਆ। ਇੱਕ ਮੰਨ ਲਓ ਤੁਸੀਂ ਤੇ ਮੈਂ ਆਪਾਂ ਰਲ ਕੇ ਕੋਈ ਟਰੈਕਟ ਚ ਪਾ ਲਈਏ, ਉਹਦੇ ਵਿੱਚ ਸਿੱਖੀ ਦੀਆਂ ਬਾਤਾਂ ਪਾਈਆਂ ਹੋਣ, ਗੁਰੂ ਦੀਆਂ ਸਾਖੀਆਂ ਹੋਣ, ਪੁਰਖਿਆਂ ਦਾ ਇਤਿਹਾਸ ਹੋਵੇ। ਜਦੋਂ 100 ਸਾਲ 18ਵੀਂ ਸਦੀ ਦੇ ਵਿੱਚ ਸਿੰਘ ਘੋੜਿਆਂ ਦੇ ਕਾਠੀਆਂ ਤੇ ਰਹੇ ਨੇ, ਪਿਛਲੇ 30-35 ਸਾਲ ਦੀ ਗੱਲ ਕਰ ਲਓ, ਕਿਵੇਂ ਸੂਰਬੀਰ ਯੋਧਿਆਂ ਨੇ ਸਿੱਖੀ ਕਮਾਈ ਆ, ਕਿਵੇਂ ਇਸ ਹਿੰਦੁਸਤਾਨ ਮੁਲਕ ਨੂੰ ਕਿਵੇਂ ਟੱਕਰ ਦਿੱਤੀ ਆ, ਇਹ ਸਾਰਾ ਕੁਛ ਜੇ ਆਪਾਂ ਕੋਸ਼ਿਸ਼ ਕਰ ਵੀ ਲਈਏ ਤੇ ਕਰਨੀ ਵੀ ਚਾਹੀਦੀ ਆ। ਹੁਣ ਅਗਲੀ ਗੱਲ ਆ ਕਿ ਆਪਣੇ ਆਪ ਉਹਨਾਂ ਤੱਕ ਕੀ ਪਹੁੰਚ ਰਿਹਾ। ਆਪਣੇ ਆਪ ਹਲਕੇ ਪੱਧਰ ਦਾ ਜਿਹੜਾ ਸਿੱਖ ਵਿਰੋਧੀ ਮੀਡੀਆ ਉਹਨਾਂ ਤੱਕ ਪਹੁੰਚ ਰਿਹਾ, ਟੀਵੀ ਦੇ ਰੂਪ ਦੇ ਵਿੱਚ, ਗੀਤਾਂ ਦੇ ਰੂਪ ਦੇ ਵਿੱਚ, ਉਹਨਾਂ ਦੀ ਮਾਨਸਿਕਤਾ ਨੂੰ ਉਸ ਤਰੀਕੇ ਨਾਲ ਘੇਰਿਆ ਜਾ ਰਿਹਾ। ਇੱਕ ਆਪਾਂ ਨੂੰ ਦੋਵੇਂ ਪਾਸੇ ਗੱਲ ਕਰਨੀ ਪੈਣੀ ਹੈ ਕਿ ਅਸੀਂ ਕੀ ਨਹੀਂ ਕਰ ਸਕੇ ਅਤੇ ਕੀ ਆਪਣੇ ਆਪ ਹੋ ਰਿਹਾ। ਆਪਣੇ ਆਪ ਇੰਜ ਨਹੀਂ ਹੋ ਰਿਹਾ ਕਿ ਕੋਈ ਉਹਦੇ ਪਿੱਛੇ ਕੰਮ ਨਹੀਂ ਕਰ ਰਿਹਾ, ਕਿ ਉਹਨਾਂ ਨੂੰ ਦਿੱਤਿਆ ਕੀ ਜਾ ਰਿਹਾ, ਪਰੋਸਿਆ ਕੀ ਜਾ ਰਿਹਾ, ਸਾਹਮਣੇ ਰੱਖਿਆ ਕੀ ਜਾ ਰਿਹਾ, ਬੱਸਾਂ ਵਿੱਚ ਕਿਹੜੇ ਗੀਤ ਵੱਜਦੇ ਨੇ, ਘਰ ਦੇ ਵਿੱਚ ਜਦੋਂ ਅਸੀਂ ਕੋਈ ਚੈਨਲ ਟਿਊਨ ਕਰਦੇ ਹਾਂ, ਗੁਰਬਾਣੀ ਸਵੇਰੇ ਰਿਲੇ ਹੁੰਦੀ ਆ ਦਰਬਾਰ ਸਾਹਿਬ ਤੋਂ, ਉਹ ਜੇ ਟੀਵੀ ਆਪਣੇ ਆਪ ਲੱਗਾ ਰਹਿ ਜੇ ਤੇ ਬੰਦ ਕਰਨਾ ਪਈ, ਕਿਉਂਕਿ ਉਹਦੇ ਚ ਹੋਰ ਕੁਛ ਸ਼ੁਰੂ ਹੋ ਜਾਂਦਾ ਜਿਹਨੇ ਉਸ ਭਗਤੀ ਦੇ ਕੇਂਦਰ ਤੋਂ ਤੋੜ ਕੇ ਤੁਹਾਨੂੰ ਹੋਰ ਪਾਸੇ ਲੈ ਕੇ ਜਾਣਾ। ਬਿਲਕੁਲ, ਸੋ ਸਾਨੂੰ ਇਹ ਰੱਖਣਾ ਪੈਣਾ ਕਿ ਜਿੱਥੇ ਅਸੀਂ ਖੁਦ ਉਦਮ ਕਰਨਾ ਤੇ ਇਸ ਬਾਰੇ ਸਾਨੂੰ ਚੌਕਸ ਰਹਿਣਾ ਪੈਣਾ ਕਿ ਸਾਡੇ ਬੱਚਿਆਂ ਤੱਕ ਪਹੁੰਚਾਇਆ ਕੀ ਜਾ ਰਿਹਾ। ਜੀ ਬਿਲਕੁਲ, ਬੜੀ ਤੁਸੀਂ ਪਤੇ ਦੀ ਗੱਲ ਤੇ ਉਂਗਲ ਰੱਖੀ ਆ, ਉਸ ਨੁਕਤੇ ਦੇ ਉੱਤੇ ਉਂਗਲ ਰੱਖੀ ਆ ਜਿਹੜੀ ਸਾਡੀ ਦੁੱਖ ਦੀ ਰੱਗ ਬਣਿਆ ਹੋਇਆ ਇਸ ਵੇਲੇ। ਸਾਨੂੰ ਪਰੋਸਿਆ ਕੀ ਜਾ ਰਿਹਾ, ਇਹ ਗੁਲਾਮੀਅਤ ਦਾ ਅਹਿਸਾਸ ਵੀ ਕਰਾਉਂਦਾ ਕਿ ਅਸੀਂ ਆਪਣੀ ਮਰਜ਼ੀ ਦਾ ਜਿਹੜਾ ਕੋਈ ਪ੍ਰੋਗਰਾਮ ਹੈ ਉਹ ਨਹੀਂ ਦੇਖ ਸਕਦੇ। ਸੋ ਜਿਹੜੇ ਆਜ਼ਾਦ ਮੁਲਕ ਨੇ ਜਿੱਥੇ ਧਰਮ ਆਜ਼ਾਦ ਆ ਪੂਰੀ ਤਰ੍ਹਾਂ ਤੇ, ਉੱਥੋਂ ਦੇ ਮੁਲਕਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ ਕਿ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਡਰਾਇੰਗ ਰੂਮ ਦੇ ਵਿੱਚ ਪਰੋਸੋ ਕਿਸੇ ਦੇ ਅੱਗੇ, ਪਰਿਵਾਰਾਂ ਦੇ ਅੱਗੇ। ਇੱਥੋਂ ਦੀ ਜਿਹੜੀ ਮਾਨਸਿਕਤਾ ਨੂੰ ਇਸ ਤਰੀਕੇ ਨਾਲ ਬਦਲਿਆ ਜਾ ਰਿਹਾ ਕਿ ਟੀਵੀ ਦੇ ਉੱਤੇ ਜਿਹੜੇ ਪ੍ਰੋਗਰਾਮ ਨੇ, ਅੱਜ ਤੋਂ ਜੇ 35 ਸਾਲ ਪਹਿਲਾਂ 30 ਸਾਲ ਪਹਿਲਾਂ ਅਸੀਂ ਸੋਚਦੇ ਸੀ ਕਿ ਕੋਈ ਇਸ ਤਰ੍ਹਾਂ ਦੀ ਇਸ਼ਤਿਹਾਰ ਮਸ਼ਹੂਰੀ ਆ ਜਾਂਦੀ ਸੀ ਟੀਵੀ ਦੇ ਉੱਤੇ ਤਾਂ ਪਰਿਵਾਰ ਦੇ ਮੈਂਬਰ ਜਿਹੜੇ ਸੀ ਉੱਠ ਕੇ ਚਲੇ ਜਾਂਦੇ ਸਨ, ਪਰ ਅੱਜ ਜਿਹੜੇ ਜੋ ਅਸੀਂ ਕੁਛ ਦੇਖ ਰਹੇ ਹਾਂ ਉਹ ਮੈਨੂੰ ਲੱਗਦਾ ਕਿ ਸਾਰੇ ਪਰਿਵਾਰ ਉੱਥੇ, ਧੀਆਂ ਵੀ ਬੈਠੀਆਂ ਹੁੰਦੀਆਂ ਨੇ ਸਾਡੀਆਂ, ਮਾਵਾਂ ਵੀ ਬੈਠੀਆਂ ਹੁੰਦੀਆਂ ਨੇ, ਤਾਂ ਉਹ ਜਿਹੜਾ ਸਾਰਾ ਕੁਛ ਉੱਥੇ ਜਿਹੜਾ ਲੱਚਰ ਪੁਣਾ ਜਿਹੜਾ ਚੱਲਦਾ ਹੁੰਦਾ। ਤੇ ਇਹਦੇ ਬਾਰੇ ਦੇਖੋ ਕਿਸੇ ਨੇ ਆਵਾਜ਼ ਨਹੀਂ ਉਠਾਈ, ਕਿਸੇ ਵੀ ਲੀਡਰ ਨੇ ਜਾਂ ਇਸ ਨੂੰ ਸਮਾਜਿਕ ਪੱਧਰ ਦੇ ਉੱਤੇ ਵਿਚਾਰਿਆ ਨਹੀਂ ਗਿਆ, ਤਾਂ ਇਹਦੇ ਬਾਰੇ ਕੋਈ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ ਜਾਂ ਨੌਜਵਾਨਾਂ ਨੂੰ ਇਸ ਬਾਰੇ ਜਾਗਰੂਕ ਕਰਨ ਦਾ ਕੋਈ ਕੋਈ ਨੁਕਤਾ ਹੋਵੇ ਤੁਹਾਡੇ ਜ਼ਿਹਨ ਦੇ ਵਿੱਚ, ਜਿਹੜਾ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤੁਸੀਂ ਵਿਚਾਰ ਚਰਚਾ ਦੇ ਅਧੀਨ ਲੈ ਕੇ ਆਓ, ਕੋਈ ਹੈ ਇਸ ਤਰ੍ਹਾਂ ਦੀ ਕੋਈ ਪਲੈਨਿੰਗ? ਦੋ ਗੱਲਾਂ ਨੇ ਇਹਦੇ ਵਿੱਚ ਕਿ ਇੱਕ ਤਾਂ ਸੈਮੀਨਾਰ ਕਰਵਾਏ ਜਾਣ ਤੇ ਕੀਤੇ ਜਾਣੇ ਚਾਹੀਦੇ ਨੇ, ਦੂਸਰੇ ਗੁਰਮਤ ਕੈਂਪ। ਜਦੋਂ ਪਿਛੋਕੜ ਵੱਲ ਝਾਤੀ ਮਾਰੀਏ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਜਿਹੜੇ ਗੁਰਮਤ ਕੈਂਪ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੇ ਜ਼ਮਾਨੇ ਚ ਲਾਏ, ਉਸ ਵੇਲੇ ਦੀ ਜਿਹੜੀ ਪੈਦਾ ਹੋਈ ਪਨੀਰੀ ਜਿਹੜੀ ਮਜ਼ਬੂਤ ਹੋਈ,
ਉਹ ਵੱਖ ਵੱਖ ਖੇਤਰਾਂ ਦੇ ਵਿਚ ਚਾਹੇ ਜੂਝ ਕੇ ਸ਼ਹੀਦ ਹੋਈ ਜਾਂ ਉਹ ਉਹਨਾਂ ਤੋਂ ਦਿਸ਼ਾ ਲੈ ਕੇ ਜਿਹੜੇ ਅੱਗੇ ਵਧੇ ਉਹਨਾਂ ਨੇ ਸਿੱਖੀ ਦਾ ਨਾਂ ਚਮਕਾਇਆ। ਸੋ ਇੱਥੇ ਗੱਲ ਇਹ ਆ ਕਿ ਇੱਕ ਤਾਂ ਛੋਟੇ ਬੱਚਿਆਂ ਨੂੰ ਸਾਂਭਣ ਦੀ ਲੋੜ ਆ ਪਿੰਡ ਪੱਧਰ ਦੇ ਉੱਤੇ, ਅਤੇ ਜਿਹੜੇ ਜਵਾਨ ਹੋ ਚੁੱਕੇ ਆ ਉਹਨਾਂ ਨੂੰ ਗੁਰਮਤ ਕੈਂਪਾਂ ਦੇ ਵਿੱਚ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਵੱਖ ਵੱਖ ਸਿੱਖ ਵਿਦਵਾਨ ਸਾਰੇ ਵਿਸ਼ਿਆਂ ਤੇ ਗੱਲ ਹੋਵੇ, ਉਹ ਧਾਰਮਿਕ ਪਹਿਲੂ ਹੋਵੇ, ਕਿਉਂਕਿ ਸਿੱਖ ਨੌਜਵਾਨੀ ਨੂੰ ਜੇ ਅਸੀਂ ਅੱਗੇ ਲੈ ਕੇ ਜਾਣਾ, ਅੱਗੇ ਚਾਹੁੰਦੇ ਹਾਂ ਕਿ ਚੜ੍ਹਦੀ ਕਲਾ ਦੇ ਵਿੱਚ ਕੌਮ ਜਾਵੇ, ਤੇ ਪਹਿਲਾ ਪੱਖ ਜਿਹੜਾ ਧਾਰਮਿਕ ਆ ਉਹਦੇ ਨਾਲ ਨਾਲ ਜਿਹੜੇ ਸਮਾਜਿਕ ਪਹਿਲੂ ਨੇ ਜਾਂ ਰਾਜਸੀ ਚੇਤਨਾ ਜਿਹੜੀ ਪੈਦਾ ਹੋਵੇ। ਸੋ ਇਹ ਸਾਰਾ ਕੁਛ ਜਿਹੜਾ ਇੱਕ ਟੀਮ ਵਰਕ ਦੇ ਵਿੱਚ ਹੋਣਾ ਲਾਜ਼ਮੀ ਆ, ਅਤੇ ਬਿਲਕੁਲ ਇਸ ਤਰ੍ਹਾਂ ਦੀ ਘਾਟ ਘੜ ਕੇ ਅਸੀਂ ਖੁਦ ਵੀ ਕੋਸ਼ਿਸ਼ ਕਰਾਂਗੇ, ਉਹਦੇ ਨਤੀਜੇ ਜਿਹੜੇ ਆ ਉਹੀ ਸਾਡੇ ਕੰਮ ਨੂੰ ਸਾਹਮਣੇ ਪ੍ਰਗਟਾਉਣਗੇ। ਜੇ ਕੁਛ ਵੀ ਕਹਿਣਾ ਸੰਭਵ ਨਹੀਂ ਗਾ ਇਸ ਬਾਰੇ, ਪਰ ਇਹ ਸਾਡੇ ਮਨ ਦੇ ਅੰਦਰ ਚੱਲ ਰਿਹਾ, ਅਸੀਂ ਜ਼ਰੂਰ ਇਸ ਨੂੰ ਸਾਹਮਣੇ ਲੈ ਕੇ ਆਵਾਂਗੇ। ਪਰ ਮੈਂ ਮੰਨਦਾ ਕਿ ਸੈਮੀਨਾਰ ਤੇ ਗੁਰਮਤ ਕੈਂਪ ਬਹੁਤ ਜ਼ਰੂਰੀ ਨੇ। ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਜੋ ਅਸੀਂ ਕਰ ਰਹੇ ਹਾਂ, ਫਿਲਹਾਲ ਕਰ ਰਹੇ, ਮੈਂ ਉਹ ਜ਼ਰੂਰ ਦੱਸਾਂ ਕਿ ਇੱਕ ਉਦਾਹਰਣ ਆ। ਇਹ ਕੋਈ ਮੈਂ ਆਪਣੀ ਵਿਸ਼ੇਸ਼ਤਾ ਜਾਂ ਕੋਈ ਸੋਭਾ ਕਾਰਨ ਨਹੀਂ ਦੱਸ ਰਿਹਾ, ਸਿਰਫ ਇਸ ਨੂੰ ਇੱਕ ਉਦਾਹਰਣ ਵਜੋਂ ਲਿਆ ਜਾਵੇ ਕਿ ਅਸੀਂ ਪਿਛਲੇ 2 ਸਾਲਾਂ ਤੋਂ ਪਿੰਡ ਦੇ ਵਿੱਚ ਸੰਥਿਆ ਗੁਰਬਾਣੀ ਦੀ ਨਾਲ ਵਾਜਾ ਹਾਰਮੋਨੀਅਮ ਤੇ ਤਬਲੇ ਦੀ ਸਿਖਲਾਈ ਬੱਚਿਆਂ ਨੂੰ ਦੇ ਰਹੇ ਹਾਂ, ਅਤੇ ਅੱਗੇ ਪ੍ਰਬੰਧ ਕਰ ਰਹੇ ਹਾਂ ਗੱਤਕਾ ਵਾਲੇ ਸਿੰਘਾਂ ਦਾ ਕਿ ਉਹ ਵੀ ਆਣ ਕੇ ਬੱਚਿਆਂ ਨੂੰ ਗੱਤਕਾ ਸਿਖਾਉਣ। ਇਹਦੇ ਵਿੱਚ ਸਾਨੂੰ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਪਿੰਡ ਪੱਧਰ ਤੇ ਉੱਤੇ ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਇੰਨਾ ਸਹਿਯੋਗ ਨਹੀਂ ਦਿੰਦੇ, ਸਾਨੂੰ ਜਗ੍ਹਾ ਦਾ ਪ੍ਰਬੰਧ ਵੀ ਆਪ ਕਰਨਾ ਪਿਆ। ਸੋ ਇਸ ਤਰ੍ਹਾਂ ਅੱਗੇ ਚੱਲ ਰਹੇ ਹਾਂ। ਨਾਲ ਦੀ ਨਾਲ ਇਹ ਜ਼ਰੂਰੀ ਆ ਕਿ ਜੇ ਅਸੀਂ ਹਾਰਮੋਨੀਅਮ ਦੀ ਸਿਖਲਾਈ ਦੇ ਰਹੇ ਹਾਂ ਗੁਰਮਤ ਸੰਗੀਤ ਦੇ ਲਈ, ਤੇ ਜਿਹੜੀ ਸਾਡੀ ਵਿਰਾਸਤ ਹੈ ਅਸੀਂ ਉਹਨੂੰ ਨਾ ਭੁੱਲੀਏ, ਸੰਤੀ ਸਾਜਾਂ ਨੂੰ ਨਾ ਭੁੱਲੀਏ, ਜਿੱਥੋਂ ਗੁਰੂ ਪਹਿਲੇ ਪਾਤਸ਼ਾਹ ਹੁਣਾਂ ਨੇ ਰਬਾਬ ਦੇ ਉੱਤੇ ਜਿਹੜੀ ਗੱਲ ਚਲਾਈ ਆ, ਜਦੋਂ ਪਾਤਸ਼ਾਹ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਰਬਾਬ ਛੇੜ। ਸੋ ਇਹ ਜਿਹੜਾ ਸਾਡਾ ਵਿਰਸਾ ਵਾ, ਜਦੋਂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ, ਇਹ ਤੰਤੀ ਸਾਜਾਂ ਦੀ ਵੀ ਨਾਲ ਸਿਖਲਾਈ ਜ਼ਰੂਰ ਚਾਹੀਦੀ ਆ। ਸੋ ਇਸ ਬਾਰੇ ਵੀ ਅਸੀਂ ਵਿਚਾਰ ਕਰ ਰਹੇ ਹਾਂ ਕਿ ਬੱਚਿਆਂ ਨੂੰ ਉਹਨਾਂ ਦੇ ਮੁੱਢ ਨਾਲ ਜੁੜਿਆ ਜਾਵੇ। ਜਦੋਂ ਮੁੱਢ ਨਾਲ ਜੁੜੇ ਰਹਿਣਗੇ ਫਿਰ ਉਹਨਾਂ ਦੇ ਪੱਤੇ ਨਹੀਂ ਸੁੱਕਣਗੇ, ਫਿਰ ਫਲ ਦੀ ਆਸ ਰੱਖਾਂਗੇ, ਪਹਿਲਾਂ ਫੁੱਲ ਆਊਗਾ ਫਿਰ ਫਲ ਆਊਗਾ। ਜੀ, ਗੁਰਬਾਣੀ ਸੰਗੀਤ ਦੀ ਤੁਸੀਂ ਗੱਲ ਕੀਤੀ ਹੈ, ਗੁਰਬਾਣੀ ਸੰਗੀਤ ਨਿਰਸੰਦੇਹ ਸਾਡੀ ਰੂਹ ਦੀ ਖੁਰਾਕ ਹੈ, ਤੇ ਨਾਲ ਹੀ ਜਿਹੜੀ ਇਹ ਧਰਮ ਦੇ ਨਾਲ ਜੁੜਿਆ ਹੋਇਆ ਫਲਸਫਾ ਇੱਕ ਜਿਹੜੀ ਗੁਰਬਾਣੀ ਹੈ, ਜਿਹੜੀ ਰੂਹ ਦੀ ਖੁਰਾਕ ਬਣ ਕੇ ਸਾਨੂੰ ਇੱਕ ਰਾਜਨੀਤਿਕ ਟੀਚੇ ਵੱਲ ਪ੍ਰੇਰਿਤ ਕਰਦੀ ਹੈ। ਇਹ ਜਿਹੜੀ ਰਾਜਨੀਤਿਕ ਟੀਚੇ ਵੱਲ ਪ੍ਰੇਰਿਤ ਕਰਨ ਦੀ ਹੈ ਗੁਰਬਾਣੀ ਦਾ ਇੱਕ ਮਾਰਗ ਹੈ, ਉਹਦੇ ਤੇ ਚੱਲਦਿਆਂ ਚੱਲਦਿਆਂ ਹੀ ਇਹਨੂੰ ਤੁਸੀਂ ਨੌਜਵਾਨਾਂ ਦੇ ਵਿੱਚ ਤੁਸੀਂ ਪ੍ਰਚਾਰ ਕਰੋਗੇ, ਉਹਦੇ ਬਾਰੇ ਜਾਣਕਾਰੀ ਦਿਓਗੇ, ਜਾਂ ਸਹਿਜੇ ਹੀ ਗੁਰਬਾਣੀ ਦੇ ਪ੍ਰਕਾਸ਼ਮਾਨ ਹੋਣ ਦੇ ਨਾਲ ਹੀ ਉਹ ਇਸ ਦੇ ਬਾਰੇ ਜਾਗਰੂਕ ਹੋ ਜਾਏਗਾ ਆਪਣੇ ਆਪ, ਤੁਸੀਂ ਕੀ ਸੋਚਦੇ ਹੋ? ਇਹ ਦੋਵੇਂ ਗੱਲਾਂ ਜ਼ਰੂਰੀ ਨੇ, ਕਿਉਂਕਿ ਜਿਹੜੇ ਗੁਰਬਾਣੀ ਦੀ ਗੱਲ ਤਾਂ ਆਪਾਂ ਕਰ ਚੁੱਕੇ ਹਾਂ ਕਿ ਉਹ ਲਾਜ਼ਮੀ ਆ, ਉਹ ਮੁੱਢ ਆ ਸਾਡਾ, ਉਹਦੇ ਬਿਨਾਂ ਅਸੀਂ ਸੁੱਕ ਜਾਵਾਂਗੇ, ਜੇ ਗੁਰਬਾਣੀ ਤੋਂ ਟੁੱਟ ਜਾਵਾਂਗੇ। ਮਹਾਰਾਜ ਦਾ ਉਪਦੇਸ਼ ਵੀ ਇਸ ਤਰ੍ਹਾਂ ਦਾ ਕਿ ਜਿਵੇਂ ਪੱਕਾ ਰੋਗੀ ਵਿਲ ਲਾਉਂਦਾ ਵਾ, ਜਿਸ ਤਨ ਨੂੰ ਜਿਹੜਾ ਤਨ ਬਾਣੀ ਤੋਂ ਦੂਰ ਹੋ ਜਾਂਦਾ, ਪੱਕਾ ਰੋਗੀ ਉਹ ਵਾ ਜਿਹਨੂੰ ਕੋੜ ਹੋਇਆ ਹੋਵੇ, ਪੱਕੇ ਰੋਗ ਦੇ ਵਿੱਚ ਜੇ ਲੱਕ ਚ ਇੱਕ ਟੂਆ ਬਣ ਜਾਂਦਾ, ਟੂਆ ਉਹਦੇ ਵਿੱਚ ਮਾਸ ਭਰੀਏ ਤੇ ਫਿਰ ਉਸ ਰੋਗੀ ਨੂੰ ਆਰਾਮ ਆਉਂਦਾ, ਕੁਝ ਘੰਟਿਆਂ ਬਾਅਦ ਜਾਂ ਇੱਕ ਦਿਨ ਬੀਤੇ ਤੇ ਉਹ ਮਾਸ ਫਿਰ ਗਲ ਜਾਂਦਾ, ਉਹਦੇ ਵਿੱਚ ਫਿਰ ਮਾਸ ਭਰਦੇ ਆ, ਉਹ ਪੱਕਾ ਰੋਗੀ ਹੁੰਦਾ ਕੋੜ ਨਾਲ ਜਿਹੜਾ ਇਸ ਤਰ੍ਹਾਂ ਤੜਫ ਰਿਹਾ ਹੋਵੇ। ਗੁਰਬਾਣੀ ਤੋਂ ਟੁੱਟੇ ਇਨਸਾਨ ਦੀ ਹਾਲਤ ਜਿਹੜੀ ਆ ਉਸ ਤੋਂ ਵੀ ਬੁਰੀ ਆ ਉਸ ਪੱਕੇ ਰੋਗੀ ਤੋਂ। ਜਿਹੜੀ ਗੱਲ ਤੁਸੀਂ ਇੱਥੇ ਦੱਸੀ ਆ ਕਿ ਰਾਸੀ ਤੌਰ ਤੇ, ਕਿਉਂਕਿ ਇਹ ਸਮਝਾਉਣਾ ਬਹੁਤ ਜ਼ਰੂਰੀ ਆ, ਗੁਰਬਾਣੀ ਸਾਨੂੰ ਸੇਧ ਦੇ ਰਹੀ ਆ ਅਤੇ ਜਿਹੜੇ ਰਾਸੀ ਹਾਲਾਤ ਨੇ ਉਹ ਸਾਨੂੰ ਦੱਸਣੇ ਪੈਣੇ ਆ ਕਿ 47 ਤੋਂ ਬਾਅਦ ਲਗਾਤਾਰ ਸਾਡੇ ਨਾਲ ਕੀ ਵਾਪਰ ਰਿਹਾ। ਅੱਜ ਜਿਹੜੀ ਗੱਲ ਦੇ ਅਸੀਂ ਸ਼ਿਕਾਰ ਆ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਜਿਹੜੇ ਪੈਰ ਪੈਰ ਦੇ ਧੱਕੇ ਹੋ ਰਹੇ ਆ, ਸਾਡੇ ਨੌਜਵਾਨਾਂ ਨੂੰ ਸੜਕਾਂ ਤੇ ਸਤਨਾਮ ਵਾਹਿਗੁਰੂ ਜਪਦਿਆਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਪੰਜਾਬ ਦੀ ਕਿਸਾਨੀ ਮੁੱਖ ਤੌਰ ਤੇ ਸਿੱਖ ਕਿਸਾਨੀ ਗਲਾਂ ਦੇ ਵਿੱਚ ਫਾਹ ਕਿਉਂ ਪਾ ਰਹੀ ਆ, ਸਾਡੇ ਬੱਚੇ ਆਪਣੇ ਵਿਰਸੇ ਦੂਰ ਕਿਉਂ ਜਾ ਰਹੇ ਆ, ਇਹ ਸਾਰੀਆਂ ਗੱਲਾਂ ਇਹੀ ਆ ਕਿ ਜਿਹੜੇ ਖਿੱਤੇ ਚ ਅਸੀਂ ਰਹਿ ਰਹੇ ਹਾਂ ਉਹ ਚ ਅਸੀਂ ਗੁਲਾਮ ਆ, ਰਾਜਸੀ ਚੇਤਨਾ ਉਹਨਾਂ ਚ ਪੈਦਾ ਹੋਣੀ ਬਹੁਤ ਜ਼ਰੂਰੀ ਆ, ਬਸ਼ਰਤੇ ਉਹ ਸਭ ਤੋਂ ਪਹਿਲਾਂ ਧਰਮ ਦੇ ਨਾਲ ਜੁੜਨ, ਤੇ ਫਿਰ ਇਹਦਾ ਅਗਲਾ ਪੜਾਅ ਜਿਹੜਾ ਰਾਜਸੀ ਚੇਤਨਾ ਦਾ ਵਾ, ਮੁੱਢ ਜਿਹੜਾ ਉਹ ਗੁਰਬਾਣੀ ਦਾ ਹੀ ਆ, ਤੇ ਇਹ
ਇਹ ਨਾਲ ਦੀ ਨਾਲ ਅਵੇਅਰ ਕਰਾਉਣਾ ਬਰਾਬਰ ਹੀ ਚਲਾਉਣਾ ਜ਼ਰੂਰੀ ਆ। ਜਿੱਥੇ ਪ੍ਰਸ਼ਾਦ ਦੀ ਗੱਲ ਆ ਕਿ ਜਿਵੇਂ ਜਦੋਂ ਗੁਰਬਾਣੀ ਦੀ ਗੱਲ ਕਰਨੀ ਆ ਜਿਵੇਂ ਨਦੀ ਦੇ ਦੋ ਕੰਢੇ ਨੇ, ਇੱਕ ਪਾਸਾ ਸਿੱਖ ਇਤਿਹਾਸ ਉਹ ਚਾਹੇ ਪੁਰਾਤਨ ਹੋਵੇ ਜਾਂ ਮੌਜੂਦਾ ਹੋਵੇ ਉਹਦੇ ਚ ਕੋਈ ਵਖਰੇਵਾਂ ਨਹੀਂ, ਉਹ ਇੱਕ ਹੀ ਆ ਇਤਿਹਾਸ ਇੱਕ ਹੀ ਆ। ਅੱਜ ਵੀ ਇੱਕ ਇਤਿਹਾਸ ਜਿਹੜਾ ਬਣ ਰਿਹਾ ਵਾ ਨਾਲ ਦੀ ਨਾਲ ਜਿਹੜੇ ਸਿੰਘ ਕੁਰਬਾਨੀਆਂ ਕਰ ਰਹੇ ਨੇ, ਜਿਵੇਂ ਅੱਜ ਹੀ ਖਬਰ ਆਈ ਕਿ ਰਈਆ ਦੇ ਵਿੱਚ ਭਾਈ ਗੁਰਦੀਪ ਸਿੰਘ ਖੈੜਾ ਹੁਣਾਂ ਦਾ ਆਨੰਦ ਕਾਰਜ ਹੋਇਆ, ਤਾਂ ਉਹਨੇ ਗੱਲ ਕਰਨੀ ਬਣਦੀ ਆ। ਉਸ ਸਿੱਖ ਨੂੰ 3 ਦਹਾਕੇ 30 ਸਾਲ ਹੋਣ ਵਾਲੇ ਆ ਜੇਲ੍ਹਾਂ ਦੇ ਵਿੱਚ, 50 ਸਾਲ ਤੋਂ ਉੱਤੇ ਉਮਰ ਉਹਨਾਂ ਦੀ ਕਿਤੇ ਉੱਤੇ ਹੋ ਗਈ ਆ, ਚਿੱਟਾ ਉਹਨਾਂ ਦਾ ਹੋ ਗਿਆ। ਸੋ ਇਹ ਆਪਾਂ ਹੁਣ ਰਾਜਸੀ ਸਿੱਖ ਕਹਿੰਦੀ ਸੱਦਦੇ ਆ ਉਹਨਾਂ ਨੂੰ, ਇਹ ਜਦੋਂ ਅਸੀਂ ਰਾਜਸੀ ਤੌਰ ਤੇ ਸੋਝੀ ਹੋਊਗੀ ਸਾਨੂੰ ਫਿਰ ਸਮਝ ਆਜੂਗੀ ਕਿ 30 ਸਾਲਾਂ ਤੋਂ ਭਾਈ ਗੁਰਦੀਪ ਸਿੰਘ ਖੈੜਾ ਇਸ ਮੁਲਕ ਦੀਆਂ ਜੇਲ੍ਹਾਂ ਚ ਕਿਉਂ ਨੇ। ਹੁਣ ਇਹ ਸਾਰਾ ਕੁਝ ਸਮਝਾਉਣਾ ਪੈਣਾ, ਸਾਡੇ ਤਖ਼ਤ ਸਾਹਿਬ ਤੇ ਹਮਲਾ ਕਿਉਂ ਹੁੰਦਾ, ਦਰਬਾਰ ਸਾਹਿਬ ਤੇ ਫੌਜਾਂ ਚੜ ਕੇ ਕਿਉਂ ਆਉਂਦੀਆਂ, ਨਵੰਬਰ 84 ਦੇ ਵਿੱਚ ਗਲਾਂ ਚ ਟੈਰ ਅਤੇ ਬੀਬੀਆਂ ਦੀ ਬੇਪਤੀਆਂ, ਗੁਰੂ ਸਾਹਿਬ ਜੀ ਦੀ ਬੇਦਬੀ ਕਿਉਂ ਹੁੰਦੀ ਆ, ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਕਿਉਂ ਚੱਲਦਾ, ਤੇ ਅੱਜ ਜਿਹੜੀ ਵੀ ਜਨਸਾਈਟ ਸਾਈਡ ਵੱਖ ਵੱਖ ਤਰੀਕਿਆਂ ਦੀ ਚੱਲ ਰਹੀ ਆ, ਸਾਡਾ ਸਭਿਆਚਾਰ ਖਤਮ ਕਰਨ ਦੀ ਗੱਲ ਹੋ ਰਹੀ ਆ ਅਤੇ ਸਿੱਖ ਨੂੰ ਜਿਹੜਾ ਮਰਨ ਲਈ ਸੁੱਟਿਆ ਜਾ ਰਿਹਾ ਇਸ ਮੁਲਕ ਦੇ ਵਿੱਚ, ਇਹ ਸਾਰਿਆਂ ਦੇ ਪਿੱਛੇ ਇਹ ਜ਼ਰੂਰੀ ਆ ਕਿ ਅਸੀਂ ਰਾਜਸੀ ਚੇਤਨਾ ਪੈਦਾ ਕਰੀਏ ਅਤੇ ਉਹਨਾਂ ਨੂੰ ਸਮਝਾਈਏ ਕਿ ਬੱਚਿਓ ਸਿੱਖੀ ਵੱਲ ਪਰਤੋ, ਤੁਹਾਡੇ ਉੱਤੇ ਦੈਂਤ ਖੜਾ ਵਾ। ਜਿਹੜਾ ਦੇਖੋ ਕਿ ਜੇ ਅਸੀਂ ਸਿੱਖੀ ਤੋਂ ਖੁਦ ਬੇਮੁਖ ਹੁੰਦੇ ਹਾਂ ਤੇ ਸਾਡੀਆਂ ਦੁਸ਼ਮਣ ਤਾਕਤਾਂ ਵੀ ਇਹੀ ਚਾਹੁੰਦੀਆਂ, ਅਸੀਂ ਦੁਸ਼ਮਣ ਦਾ ਕੰਮ ਆਪ ਕਰ ਰਹੇ ਹੋਵਾਂਗੇ ਜੇ ਅਸੀਂ ਵਾਪਸ ਆਪਣੇ ਘਰ ਵੱਲ ਨਾ ਪਰਤੇ। ਜੀ ਅੱਛਾ, ਰਾਜਨੀਤੀ ਦੀ ਗੱਲ ਬਿਲਕੁਲ ਜਿਹੀ ਸਾਹਮਣੇ ਆ ਜਾਂਦੀ ਆ, ਆਪ ਮੁਹਾਰੀ ਆ ਜਾਂਦੀ ਹੈ ਤੇ ਉਹਦਾ ਆਉਣਾ ਬਣਦਾ ਵੀ ਹੈ। ਜਦੋਂ ਪੱਕਾ ਰੋਗੀ ਆ ਜਿਹੜਾ ਉਹ ਸਹਿਜ ਅਵਸਥਾ ਦੇ ਵਿੱਚ ਆ ਕੇ ਆਪਣੀ ਬਿਮਾਰੀ ਨੂੰ ਧੋ ਸੁੱਟਦਾ ਗੁਰਬਾਣੀ ਦੇ ਚਾਨਣ ਦੇ ਨਾਲ, ਤਾਂ ਮੈਨੂੰ ਲੱਗਦਾ ਕਿ ਉਹ ਸੁਚਾਰੂ ਰੂਪ ਦੇ ਵਿੱਚ ਯੋਗ ਅਗਵਾਈ ਵੀ ਕਰਨ ਯੋਗ ਹੋ ਜਾਂਦਾ ਰਾਜਨੀਤੀ ਦੇ ਵਿੱਚ। ਤੇ ਅਜਿਹੇ ਦੇ ਵਿੱਚ ਸਾਡੇ ਸਾਹਮਣੇ ਦੇਖੋ ਵਿਕਲਪ ਕੋਈ ਨੀ ਬਚਦਾ, ਤੇ ਆਪਣੇ ਆਪ ਦੇ ਵਿੱਚ ਇੱਕ ਅਸੀਂ ਦੇਖਦੇ ਹਾਂ ਕਿ ਸਾਫ਼ ਸੁਥਰੀ ਜੋ ਰਾਜਨੀਤਿਕ ਵਿਉਂਤਬੰਦੀ ਆ ਉਹ ਸਾਡੇ ਸਾਹਮਣੇ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਚ ਕਿਸੇ ਵੀ ਮੌਜੂਦਾ ਜੋ ਰਾਜਨੀਤਿਕ ਢਾਂਚਾ ਇਸ ਵੇਲੇ ਡਿਵੈਲਪ ਹੋ ਚੁੱਕਾ ਹੈ, ਹਾਲਾਂਕਿ ਰਾਜਨੀਤੀ ਦੀ ਜਿਹੜੀ ਉਦਾਹਰਣ ਹੈ ਉਹਦੀ ਡੈਫੀਨੇਸ਼ਨ ਹੈ ਬਿਲਕੁਲ ਵੱਖਰੀ ਹੈ, ਪਰ ਜੋ ਇਸ ਵੇਲੇ ਡਿਵੈਲਪਮੈਂਟ ਹੋ ਚੁੱਕੀ ਹੈ ਰਾਜਨੀਤੀ ਦੇ ਵਿੱਚ ਜਾਂ ਸਿੱਖ ਰਾਜਨੀਤੀ ਦੇ ਵਿੱਚ, ਉਸ ਨੂੰ ਬਿਨਾਂ ਛੇੜੇ ਕੋਈ ਨਵਾਂ ਜਿਹੜਾ ਹੈ ਕੋਈ ਤੁਹਾਨੂੰ ਕੋਈ ਰੋਸ਼ਨੀ ਦਿਖਾਈ ਦਿੰਦੀ ਹੈ, ਕੋਈ ਆਸ ਦਿਖਾਈ ਦਿੰਦੀ ਹੈ, ਨਵੀਂ ਆਸ ਕੋਈ? ਇੱਥੇ ਦੋ ਗੱਲਾਂ ਨੇ, ਇੱਕ ਤਾਂ ਜਿਹੜਾ ਭਾਰਤ ਰਾਜਨੀਤਿਕ ਢਾਂਚਾ ਵਾ ਹਾਂਜੀ ਉਹ ਕਿਵੇਂ ਚਿਕੜਿਆ ਤੇ ਆਪਣੇ ਆਪ ਨੂੰ ਉਸ ਚਿਕੜ ਤੋਂ ਨਿਰਲੇਪ ਕਿਵੇਂ ਸਿੱਖ ਨੇ ਰੱਖਣਾ। ਬਿਲਕੁਲ, ਸਾਡੀ ਰਾਜਨੀਤੀ ਧਰਮ ਆਧਾਰਿਤ ਆ, ਅਸੀਂ ਸਿੱਖੀ ਦੇ ਬੋਲਬਾਲੇ ਚਾਹੁੰਦੇ ਹਾਂ, ਆਪਣਾ ਸਿੱਖਤਾ ਸਥਾਪਿਤ ਕਰਨਾ ਚਾਹੁੰਦੇ ਹਾਂ, ਰਾਜਭਾਗ ਸਥਾਪਿਤ ਕਰਨਾ ਚਾਹੁੰਦੇ ਹਾਂ। ਅਤੇ ਜਿਹੜੀ ਗੱਲ ਆ ਕਿ ਸਿੱਖ ਰਾਜਨੀਤੀ ਉਹਦੀ ਚੜ੍ਹਦੀ ਕਲਾ ਅਸੂਲਾਂ ਦਾ ਰਾਹ ਹੀ ਹੋ ਸਕਦੀ ਆ, ਹੋਰ ਕੋਈ ਰਾਹ ਨਹੀਂ ਬਚਦਾ। ਬਿਲਕੁਲ, ਰਹੀ ਗੱਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਰਾਹ ਜ਼ਰੂਰ ਬਣਨਗੇ ਤੇ ਜਿਹੜੀ ਕੋਈ ਖੜੋਤ ਦਿਸ ਰਹੀ ਆ ਅਤੇ ਆਪਾਂ ਖੁਦ ਵੇਖਦੇ ਹਾਂ ਕਿ ਅਸੀਂ ਮਨਫੀ ਹੁੰਦੇ ਜਾਂਦੇ ਹਾਂ ਦਿਨ ਬਾ ਦਿਨ, ਇਹਦੇ ਵਿਚਾਲੇ ਇਕੱਠਿਆਂ ਹੋ ਕੇ ਸਿਰ ਜੋੜ ਕੇ ਬਹਿਣ ਦਾ ਵੇਲਾ ਵਾ ਜੀ। ਹਾਂ, ਇਹ ਮੈਂ ਜ਼ਰੂਰ ਮੰਨਦਾ ਕਿ ਦੋ ਗੱਲਾਂ ਵੱਖ ਵੱਖ ਨੇ ਕਿ ਜਿਹੜਾ ਭਾਰਤੀ ਸਿਸਟਮ ਆ ਇੱਥੋਂ ਦਾ ਬਿਲਕੁਲ ਗੰਧਲਾ ਵਾ, ਇਹ ਬਿਲਕੁਲ ਚਿੱਕੜਿਆ, ਇੱਥੋਂ ਦੀ ਡੈਮੋਕ੍ਰੇਸੀ ਕਹਿਣ ਨੂੰ ਹੀ ਡੈਮੋਕ੍ਰੇਸੀ ਆ, ਉਹਦੇ ਸਟੈਂਡਰਡ ਜਿਹੜੇ ਨੇ ਉਹ ਦੋਹਰੇ ਨੇ, ਉਹ ਚਾਹੇ ਬਹੁਤ ਗਿਣਤੀ ਲਈ ਹੋਰ ਨੇ ਅਤੇ ਘੱਟ ਗਿਣਤੀ ਲਈ ਹੋਰ ਨੇ। ਬਾਕੀ ਰਹੀ ਗੱਲ ਸਿੱਖ ਸਿਆਸਤ ਦੀ, ਉਹਦੇ ਵਿੱਚ ਦੁਬਾਰਾ ਸਾਰਾ ਕੁਛ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਕਿੱਥੇ ਖੜੇ ਆ, ਅਸੀਂ ਕਿਉਂ ਮੁੜ ਹਾਰਾਂ ਵੱਲ ਪਰਤ ਰਹੇ ਆ, ਸਾਡੀ ਕਿੱਥੇ ਘਾਟ ਆ, ਲੋਕ ਕਿਉਂ ਨੀ ਤੁਰ ਰਹੇ, ਕੀ ਲੋਕਾਂ ਦੀ ਘਾਟ ਹੈ, ਉਹ ਸਾਰਾ ਕੁਛ ਵਿਚਾਰਨ ਯੋਗ ਆ। ਜੀ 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 ਅੱਛਾ, ਇੱਕ ਗੱਲ ਹੋਰ ਹੈ ਕਿ ਤੁਸੀਂ ਗੱਲ ਕੀਤੀ ਹੈ ਇੱਦਾਂ ਦੀ ਕਿ ਕੁਛ ਨੌਜਵਾਨਾਂ ਨੂੰ ਇਕੱਠੇ ਹੋਣਾ ਚਾਹੀਦਾ। ਸੰਤ ਜਰਨੈਲ ਸਿੰਘ ਦੇ ਸਮੇਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਸੀ, ਉਹ ਜਿਹੜੀ ਉਹਦੀ ਲੀਡਰਸ਼ਿਪ ਸੀ ਜਾਂ ਉਹਦਾ ਉਹ ਜਿਹੜਾ ਇੱਕ ਉਹਨੂੰ ਹਰਿਆਵਲ ਦਸਤਾ ਮੰਨਿਆ ਜਾਂਦਾ ਸੀ ਕੌਮ ਦਾ, ਸੰਘਰਸ਼ ਦਾ। ਸੰਤ ਜੀ ਆਪ ਹੀ ਕਹਿੰਦੇ ਹੁੰਦੇ ਸਨ ਕਿ ਫੈਡਰੇਸ਼ਨ ਜਿਹੜੀ ਹੈ ਉਹ ਸੰਘਰਸ਼ ਦਾ ਹਰਿਆਵਲ ਦਸਤਾ ਸਿੱਖ ਕੌਮ ਦਾ। ਤੇ ਉਦੋਂ ਜਿਹੜਾ ਅਕਾਲੀ ਦਲ ਸੀ ਉਹ ਵੀ ਉਹ ਜਿਹੜਾ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਵਿੰਗ ਸੀ ਉਹਨੂੰ ਉਹ ਨਫ਼ਰਤ ਕਰਦਾ, ਉਹਨੂੰ ਚਾਹੁੰਦਾ ਸੀ ਕਿ ਉਹ ਖਤਮ ਹੋ ਜਾਵੇ, ਸਮਾਂ ਪਾ ਕੇ ਉਹਨਾਂ ਨੇ ਖਤਮ ਵੀ ਕੀਤਾ।
पर जेकर तुसी नौजवानों नू इकट्ठे करदे हो एक हरियावल दस्ता उस समय जो संतां दे हुंदे फैडरेशन दे रूप च सी जे तुसी अजिहा कोई दस्ता खड़ा करना चाहुंदे हो ਤਾਂ ਮੈਨੂੰ ਲੱਗਦਾ ਕਿ ਜਿਹੜੀ ਰਵਾਇਤੀ ਸਿੱਖ ਪਾਰਟੀ ਆ ਉਹ ਸ਼ਾਇਦ ਫੇਰ ਤੁਹਾਡੇ ਨਾਲ ਕੁਝ ਅਜਿਹਾ ਨਹੀਂ ਕਰੂਗੇ ਕੋਈ ਦਿਮਾਗ ਦੇ ਵਿੱਚ ਅਜਿਹੀ ਗੱਲ ਤੁਹਾਡੇ ਆਉਂਦੀ ਹੈ ਜੋ ਭਵਿੱਖ ਦੇ ਵਿੱਚ ਖਤਰਾ ਹੈ ਕਿਉਂਕਿ ਜਿਹੜੀ ਲੀਡਰਸ਼ਿਪ ਹੁੰਦੀ ਹੈ ਰਵਾਇਤੀ ਲੀਡਰਸ਼ਿਪ ਹੁੰਦੀ ਹੈ ਕਦੇ ਵੀ ਮੈਨੂੰ ਲੱਗਦਾ ਚਾਹੁੰਦੀ ਹਰਿਆਵਲ ਦਸਤੇ ਨੂੰ ਉਸ ਤਰੀਕੇ ਨਾਲ ਫਲਦਾ ਫੁਲਦਾ ਦੇਖਣਾ ਸਭ ਤੋਂ ਪਹਿਲਾਂ ਮੈਂ ਮੰਨਦਾ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੇ ਟਕਰਾਵ ਚ ਨਹੀਂ ਪੈਣਾ ਚਾਹੀਦਾ ਜੀ ਜਿਹੜੀ ਸਿੱਖ ਨੌਜਵਾਨ ਦੇ ਵਿੱਚ ਜਦੋਂ ਚੇਤਨਾ ਆ ਗਈ ਤੇ ਉਹਨਾਂ ਦਾ ਸੰਗਠਿਤ ਹੋ ਜਾਣਾ ਜ਼ਰੂਰੀ ਹੋ ਜਾਂਦਾ ਜਦੋਂ ਸੰਗਠਿਤ ਹੋ ਜਾਣਗੇ ਫਿਰ ਉਹ ਆਪਣੇ ਪੱਧਰ ਤੇ ਪ੍ਰੋਗਰਾਮ ਉਲੀਕਣਗੇ ਅਤੇ ਉਹਨਾਂ ਨੂੰ ਸਫਲ ਕਰਨਗੇ ਟਕਰਾਵ ਤੋਂ ਬਚਣਾ ਚਾਹੀਦਾ ਕਿਉਂਕਿ ਟਕਰਾਵ ਦੇ ਨੁਕਸਾਨ ਹੁੰਦਾ ਅਤੇ ਇਹੀ ਆ ਕਿ ਆਪਣੇ ਚਾਲੇ ਚੱਲਦੇ ਜਾਓ ਅਤੇ ਸਮਾਂ ਜ਼ਰੂਰ ਬਣੂਗਾ ਕਿ ਜਦੋਂ ਸਿੱਖੀ ਦੇ ਬੋਲਬਾਲੇ ਹੋਣਗੇ ਸੋ ਮੈਂ ਸੰਭਾਵਨਾ ਨੂੰ ਖਾਰਜ ਨਹੀਂ ਕਰ ਸਕਦਾ ਪਰ ਟਕਰਾਵ ਤੋਂ ਬਚਾਉਣਾ ਅਤੇ ਬਚ ਕੇ ਅੱਗੇ ਚੱਲਣਾ ਅੱਗੇ ਵਧਣਾ ਇਹ ਜ਼ਰੂਰੀ ਆ ਜੀ ਪਰ ਗੱਲ ਉੱਥੇ ਹੀ ਹੈਗੀ ਹੈ ਨਾ ਦੁਬਾਰਾ ਖੜੀ ਕੇ ਪੱਪੜੀ ਦੇਖੋ ਜਿਹੜਾ ਟਕਰਾਅ ਹੈ ਉਹਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਪਰ ਬਚਿਆ ਜਾ ਸਕਦਾ ਜਦੋਂ ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਗੱਲ ਕਰਦੇ ਹਾਂ ਤਾਂ ਉਸ ਵੇਲੇ ਵੀ ਅਸੀਂ ਦੇਖਿਆ ਕਿ ਨੌਜਵਾਨਾਂ ਦੀ ਜਿਹੜੀ ਸਿੱਖ ਨੌਜਵਾਨਾਂ ਦੀ ਜਥੇਬੰਦੀ ਸੀ ਫੈਡਰੇਸ਼ਨ ਇਹ ਅਕਾਲੀ ਦਲ ਨਾਲੋਂ ਰਾਜਨੀਤਿਕ ਚੇਤਨਾ ਦੇ ਤੌਰ ਤੇ ਅੱਗੇ ਲੰਘੀ ਸੀ 10 ਕਦਮ ਅੱਗੇ ਚਲੀ ਗਈ ਸੀ ਸੋ ਨੌਜਵਾਨ ਦੇ ਸਾਹਮਣੇ ਕੋਈ ਵਿਕਲਪ ਨਹੀਂ ਹੁੰਦਾ ਸਿਰਫ ਅੱਗੇ ਵਧਣਾ ਹੁੰਦਾ ਨੌਜਵਾਨ ਜਿਹੜਾ ਹੈ ਵਿਕਲਪ ਰੱਖਦਾ ਹੀ ਨਹੀਂ ਉਹਦੇ ਸਾਹਮਣੇ 1 ਪੁਆਇੰਟ ਏਜੰਡਾ ਹੁੰਦਾ ਇੱਕ ਨੁਕਾਤੀ ਪ੍ਰੋਗਰਾਮ ਹੁੰਦਾ ਸੋ ਅੱਜ ਦਾ ਨੌਜਵਾਨ ਵੀ ਮੈਨੂੰ ਨੌਜਵਾਨ ਕਿਸੇ ਵੀ ਕੌਮ ਦੇ ਹੋਣ ਜ਼ਰੂਰੀ ਨਹੀਂ ਸਿੱਖ ਨੌਜਵਾਨ ਹਰ ਇੱਕ ਨੌਜਵਾਨ ਦੇ ਸਾਹਮਣੇ ਇੱਕ ਨੁਕਾਤੀ ਏਜੰਡਾ ਹੁੰਦਾ ਵਿਕਲਪ ਲੈ ਕੇ ਨਹੀਂ ਚੱਲਦੇ ਨੌਜਵਾਨ ਕਿ ਜੇ ਇਹ ਹੋ ਗਿਆ ਤਾਂ ਠੀਕ ਹੈ ਨਹੀਂ ਤਾਂ ਏਦਾਂ ਕਰ ਲਾਂਗੇ ਜਦਕਿ ਜਿਹੜੀ ਦੂਜੀ ਲੀਡਰਸ਼ਿਪ ਹੁੰਦੀ ਹੈ ਜਾਂ ਬੁੱਢੀ ਲੀਡਰਸ਼ਿਪ ਆਪਾਂ ਕਹਿ ਲਈਏ ਉਹਦੇ ਸਾਹਮਣੇ ਵਿਕਲਪ ਹੁੰਦੇ ਨੇ ਉਹਦੇ ਕੋਲ ਰਸਤੇ ਵੀ ਹੁੰਦੇ ਨੇ ਭੱਜਣ ਦੇ ਰਸਤੇ ਵੀ ਹੁੰਦੇ ਨੇ ਪਿਛਲੇ ਪਾਸੇ ਉਹਨਾਂ ਨੇ ਦਰਵਾਜ਼ਾ ਇੱਕ ਰੱਖਿਆ ਹੁੰਦਾ ਵੀ ਜੇ ਕੋਈ ਅੱਗੋਂ ਆ ਗਿਆ ਤਾਂ ਪਿੱਛੇ ਨੂੰ ਨਿਕਲਣਾ ਕਿਸ ਤਰ੍ਹਾਂ ਨਿਕਲਣਾ ਸੋ ਮੈਨੂੰ ਲੱਗਦਾ ਕਿ ਉਹ ਰਾਜਨੀਤੀ ਚ ਮੈਨੂੰ ਲੱਗਦਾ ਕਿਤੇ ਜਾਂ ਤਾਂ ਬਰੋੜ ਕਹਿ ਲਓ ਜਾਂ ਉਹ ਇਹ ਨਾਮ ਦਿੰਦੇ ਨੇ ਕਿ ਉਹ ਸੁਗੜ ਸਿਆਣੇ ਨੇ ਰਾਜਨੀਤੀ ਦੇ ਵਿੱਚ ਜਿਹੜੀ ਬੁੱਢੀ ਲੀਡਰਸ਼ਿਪ ਹੈ ਸੋ ਉਹ ਵਿਕਲਪ ਰੱਖ ਕੇ ਚੱਲਦੀ ਹੈ ਕੋਈ ਜਦੋਂ ਨੌਜਵਾਨਾਂ ਦਾ ਕੋਈ ਦਸਤਾ ਬਣਦਾ ਤਾਂ ਉਹ 10 ਕਦਮ ਉਹਨੇ ਨਿਰਸਰ ਦੇ ਅੱਗੇ ਜਾਣਾ ਹੀ ਜਾਣਾ ਹੁੰਦਾ ਸੋ ਉਹ ਜਿਹੜੀ ਰਵਾਇਤੀ ਲੀਡਰਸ਼ਿਪ ਹੈ ਉਹ ਫਿਰ ਕਦੇ ਨੀ ਚਾਹੂਗੀ ਕਿ ਅਸੀਂ 35 ਸਾਲਾਂ ਤੋਂ 30 ਸਾਲਾਂ ਤੋਂ ਅਸੀਂ ਰਾਜਨੀਤੀ ਕਰ ਰਹੇ ਹਾਂ ਤੇ ਸਾਨੂੰ ਕੋਈ 6 ਮਹੀਨਿਆਂ ਚ ਸਾਲ ਚ 2 ਸਾਲ ਚ ਆ ਕੇ ਕੱਟ ਕੇ ਅੱਗੇ ਨਿਕਲ ਜਾਂਦਾ ਤੇ ਇਹ ਗੱਲ ਉਹਨਾਂ ਨੂੰ ਖੁਸ਼ਗਵਾਰ ਨਹੀਂ ਹੁੰਦੀ ਕਿਤੇ ਨਾ ਕਿਤੇ ਚੂੰਡੀ ਵੱਢੀ ਜਾਊਗੀ ਸੋ ਇਹਦੇ ਤੋਂ ਬਚਣ ਲਈ ਤੁਸੀਂ ਕੁਛ ਸੋਚਿਆ ਬਿਲਕੁਲ ਇਹਦੇ ਵਾਸਤੇ ਹੀ ਆ ਕਿ ਲੋਕਾਂ ਨੂੰ ਜਿਵੇਂ ਅਸੀਂ ਵੱਧ ਤੋਂ ਵੱਧ ਪ੍ਰੇਰਾਂਗੇ ਤੇ ਲੋਕ ਜਦੋਂ ਤੁਹਾਡੇ ਨਾਲ ਹੋਣਗੇ ਤੇ ਫਿਰ ਰਾਹ ਜਿਹੜੇ ਚਾਹੇ ਕੋਈ ਵੀ ਅਟਕਾਵੇ ਲੱਗ ਉਹਦਾ ਕੋਈ ਫਰਕ ਨਹੀਂ ਪੈਣਾ ਪਿਛਲੇ ਸਮੇਂ ਦੇ ਵਿੱਚ ਤੁਸੀਂ ਖੁਦ ਕਹਿ ਕੇ ਹਟੇ ਹੋ ਕਿ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਜਦੋਂ ਚੜ੍ਹਤ ਰਹੀ ਆ ਤੇ ਬਾਦਲ ਦਲ ਅੱਜ ਦਾ ਹੋਵੇ ਜਾਂ ਅਕਾਲੀ ਦਲ ਰਵਾਇਤੀ ਅਕਾਲੀ ਦਲ ਜਿਹੜਾ ਵਾ ਉਹ ਬਿਲਕੁਲ ਸੁੰਗੜ ਕੇ ਰਹਿ ਗਿਆ ਇਹ ਹਾਸ਼ੀਏ ਤੱਕ ਆਇਆ ਗੱਲ ਤਾਂ ਚੜ੍ਹਤ ਦੀ ਆ ਕਿ ਮਾਹੌਲ ਕਿਵੇਂ ਦਾ ਬਣਦਾ ਕਿਵੇਂ ਅੱਗੇ ਵਧਣ ਦੇ ਮੌਕੇ ਮਿਲਦੇ ਆ ਕਿਵੇਂ ਸਾਧਨ ਪੈਦਾ ਕੀਤੇ ਜਾਂਦੇ ਆ ਇਹ ਸਮੇਂ ਤੇ ਛੱਡਣਾ ਚਾਹੀਦਾ ਬਾਕੀ ਇਹੀ ਆ ਕਿ ਸੰਗਠਿਤ ਹੋਣਾ ਬਹੁਤ ਜ਼ਰੂਰੀ ਆ ਸੰਗਠਿਤ ਹੋਣ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਆਪਸ ਦੇ ਵਿੱਚ ਭਰੋਸਾ ਗੁਰੂ ਸਾਹਿਬ ਨੂੰ ਹਾਜ਼ਰ ਸਮਝ ਕੇ ਜਿਹੜਾ ਭਰੋਸਾ ਬਣਾਇਆ ਜਾਣਾ ਉਹ ਫਿਰ ਕੋਈ ਟੁੱਟਦਾ ਨਹੀਂ ਇੱਕ ਦੂਜੇ ਵਿਚਾਲੇ ਕੋਈ ਵਿਰੋਧ ਨਹੀਂ ਪੈਦਾ ਹੁੰਦੇ ਕਿਉਂਕਿ ਜਿਹੜਾ ਸੱਚ ਦਾ ਅਰਥ ਕੋਈ ਵੀ ਕੰਮ ਹੋਊਗਾ ਕਿਸੇ ਵੱਲੋਂ ਵੀ ਉਹਦੀ ਜਿੱਤ ਹੋਣੀ ਆ ਅਤੇ ਕਿਸੇ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਕਿ ਕੋਈ ਬੇਈਮਾਨੀ ਹੋਵੇ ਜਾਂ ਆਪਾਂ ਅਕਸਰ ਸ਼ਬਦ ਵਰਤਦੇ ਹਾਂ ਲੱਤਾਂ ਖਿੱਚਣ ਉਹ ਮੈਨੂੰ ਚੰਗਾ ਨਹੀਂ ਲੱਗਦਾ ਭਾਵੇਂ ਇੱਥੇ ਵੀ ਬੋਲਿਆ ਪਰ ਇਹ ਗੱਲ ਇਹ ਆ ਕਿ ਜਦੋਂ ਸੱਚ ਨੇ ਸੱਚ ਤੁਹਾਡੇ ਪੱਲੇ ਹੋਊਗਾ ਲੋਕਾਂ ਨੇ ਤਾਰਾ ਕਰਨਾ ਹੁੰਦਾ ਤੇ ਲੋਕਾਂ ਨੇ ਨਾਲ ਤੁਰ ਪੈਣਾ ਹੁੰਦਾ ਤੇ ਫਿਰ ਜਿਹੜੇ ਰਾਹ ਜਿੰਨੇ ਚਾਹੇ ਕੋਈ ਲੱਖ ਅਟਕਾਵੇ ਉਹ ਕਰੂਕਾਂ ਨਹੀਂ ਰਹਿਣੀਆਂ ਜੀ ਖੇਤਰ ਕੀ ਹੋ ਸਕਦਾ ਕਿਉਂਕਿ ਗੁਰੂ ਸਾਹਿਬ ਨੇ ਤਾਂ ਕੋਈ ਸੀਮਾਵਾਂ ਦੇ ਵਿੱਚ ਬੰਨਿਆ ਨਹੀਂ ਸੀ ਆਪਣੇ ਖੇਤਰ ਨੂੰ ਆਪਣਾ ਜਿਹੜਾ ਉਹਨਾਂ ਦਾ ਪ੍ਰਚਾਰ ਦਾ ਕੇਂਦਰ ਤਾਂ ਸੀ ਭਾਵੇਂ ਸਮੇਂ ਸਮੇਂ ਤੇ ਅੰਮ੍ਰਿਤਸਰ ਵੀ ਰਿਹਾ ਖਡੂਰ ਸਾਹਿਬ ਵੀ ਰਿਹਾ ਗੋਇੰਦਵਾਲ ਸਾਹਿਬ ਰਿਹਾ ਫਿਰ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਅਲੱਗ ਅਲੱਗ ਥਾਵਾਂ ਤੇ ਦਮਦਮਾ ਸਾਹਿਬ ਵੀ ਰਿਹਾ ਫਿਰ ਨਾਂਦੇੜ ਚਲਾ ਗਿਆ ਉਹਨਾਂ ਨੇ ਵੀ ਸਿੱਖੀ ਦਾ ਕੋਈ ਕੇਂਦਰ ਭਾਵੇਂ ਰਿਹਾ ਪਰ ਉਹਨਾਂ ਦੀਆਂ ਸੀਮਾਵਾਂ ਕੋਈ ਨਹੀਂ ਸੀ ਪ੍ਰਚਾਰ ਦੀਆਂ
ਤੇ ਜੇ ਨੌਜਵਾਨਾਂ ਦੀ ਜਥੇਬੰਦੀ ਕੋਈ ਸਿੱਖਾਂ ਦੀ ਕੋਈ ਏਦਾਂ ਦੀ ਹੁੰਦੀ ਹੈ ਤਾਂ ਕੀ ਉਹ ਸਿਰਫ ਪੰਜਾਬ ਨੂੰ ਹੀ ਆਧਾਰ ਬਣਾ ਕੇ ਚੱਲਣਗੇ ਜਾਂ ਚੱਲ ਸਕਦੇ ਨੇ ਜਾਂ ਪੂਰੇ ਤੁਸੀਂ ਦੁਨੀਆਂ ਨੂੰ ਸੋਚ ਕੇ ਵਿਚਰਦੇ ਹੋ ਕਿਵੇਂ ਦਾ ਹੋ ਸਕਦਾ ਤੁਹਾਡਾ ਚੌਕਟਾ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਵੇਖਣਾ ਵਾ ਕਿ ਜਿਹੜੇ ਅਫੈਕਟਡ ਏਰੀਆ ਨੇ ਜਿੱਥੋਂ ਦੇ ਲੋਕ ਪੀੜਤ ਨੇ ਲੋਕਾਂ ਦੇ ਜਿਹੜੇ ਮਸਲੇ ਆ ਜਾਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਮਾਰਕ ਕਰਨਾ ਜ਼ਰੂਰੀ ਆ ਅਫੈਕਟਡ ਏਰੀਆ ਨੂੰ ਉਹ ਸਮਾਜਿਕ ਤੌਰ ਤੇ ਵੀ ਹੋ ਸਕਦੇ ਆ ਧਾਰਮਿਕ ਤੌਰ ਤੇ ਵੀ ਅਤੇ ਰਾਜਸੀ ਤੌਰ ਤੇ ਵੀ ਪਰੇਸ਼ਾਨੀਆਂ ਹੋ ਸਕਦੀਆਂ ਸੋ ਜਿੱਥੇ ਮਸਲੇ ਨੇ ਉਹ ਹੱਲ ਕਰਨ ਦੀ ਲੋੜ ਆ ਜਿਵੇਂ ਮੰਨ ਲਓ ਕਿ ਕਿਸਾਨ ਜਿਹੜੇ ਨੇ ਮਾਲਵਾ ਪੱਟੀ ਦੇ ਵਿੱਚ ਆਏ ਦਿਨ ਖੁਦਕੁਸ਼ੀਆਂ ਕਰ ਰਹੇ ਆ ਕਿਵੇਂ ਉਹਨਾਂ ਨਾਲ ਧੋਖਾ ਹੁੰਦਾ ਚਾਹੇ ਬੀਜ ਲੈ ਲੈਣ ਸਪਰੇ ਲੈ ਲੈਣ ਚਾਹੇ ਜਿਹੜਾ ਕਰਜ਼ਾ ਚੜ੍ਹ ਜਾਂਦਾ ਪੰਡ ਇਹਨਾਂ ਦੇ ਸਿਰ ਤੇ ਹੁਣ ਵੇਖ ਹੀ ਲਿਆ ਕਿ ਹੁਣ ਤਾਜ਼ਾ ਰੂਪ ਦੇ ਵਿੱਚ ਕਿਵੇਂ ਮੌਕੇ ਦੀ ਹਾਕਮ ਜਿਹੜਾ ਵਾ ਮੌਕੇ ਦਾ ਕੈਪਟਨ ਸਰਕਾਰ ਇਹ ਦਿੱਲੀ ਗਏ ਠੂਠਾ ਫੜ ਕੇ ਦਿੱਲੀ ਗਏ ਉਹਨਾਂ ਨੇ ਵਾਪਸ ਭੇਜ ਰਹੀ ਹੈ ਜੀ ਹਾਂਜੀ ਬਿਲਕੁਲ ਹਾਂ ਸੋ ਇੱਥੇ ਗੱਲ ਆ ਕਿ ਜਿਹੜੇ ਅਫੈਕਟਡ ਏਰੀਆ ਨੇ ਜਿੱਥੇ ਸਾਡੇ ਭਰਾ ਖੁਦਕੁਸ਼ੀ ਵੱਲ ਜਾ ਰਹੇ ਆ ਉਹ ਕਿਵੇਂ ਬਚ ਸਕਣ ਰਾਹ ਦੋ ਹੀ ਨੇ ਗੁਰਮਤ ਦੇ ਲੜ ਲੱਗ ਕੇ ਆਪਣੇ ਆਪ ਨੂੰ ਪੱਕਿਆਂ ਕਰਨ ਤੇ ਮਰਨ ਨਾਲ ਚੰਗਾ ਸੰਘਰਸ਼ ਆ ਹਜ਼ਾਰਾਂ ਗੁਣਾ ਕਿ ਜੇ ਇਸ ਤਰ੍ਹਾਂ ਮਰਨਾ ਵਾ ਉਹਦੇ ਨਾਲ ਚੰਗਾ ਵਾ ਕਿ ਸੰਘਰਸ਼ ਕੀਤਾ ਜਾਵੇ ਚਾਹੇ ਉਹ ਆਪਣੇ ਬਿਲਕੁਲ ਜੋ ਆਪਣੇ ਹਮਰਾਈਆਂ ਨਾਲ ਚੱਲਣ ਤੇ ਜਿਹੜਾ ਖੇਤਰ ਆ ਕਿ ਸਭ ਤੋਂ ਪਹਿਲਾਂ ਜਿੱਥੇ ਤਕਲੀਫ ਹੋ ਰਹੀ ਜਿੱਥੇ ਲੋਕ ਪੀੜਤ ਨੇ ਉਹਨਾਂ ਥਾਵਾਂ ਤੇ ਪਹੁੰਚਣਾ ਸਭ ਤੋਂ ਪਹਿਲ ਕਦਮੀ ਦੀ ਲੋੜ ਆ ਅਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਣਾ ਖਿੱਤਾ ਸੁਖਾਲਾ ਹੋ ਜਾਵੇ ਫਿਰ ਚਾਹੇ ਪੰਜਾਬ ਤੋਂ ਬਾਹਰ ਜਾਓ ਜਾਂ ਹੋਰ ਥਾਵਾਂ ਦੀ ਗੱਲ ਸ਼ੁਰੂ ਹੁੰਦੀ ਆ ਜੀ ਪਹਿਲਾਂ ਮੈਂ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ 4648 ਨੂੰ 4648 ਉਹਨਾਂ ਦੇ ਨਾਲ ਪਾਉਂਦੇ ਵਿਚਾਰਿਆਂ ਦੀ 4648 ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਹਾਂਜੀ ਮੈਂ ਬੋਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰਦਾਰ ਸਿੰਦਰ ਸਿੰਘ ਸਰਦਾਰ ਸੁਖਪ੍ਰੀਤ ਸਿੰਘ ਜੀ ਮੈਨੂੰ ਲੱਗਦਾ ਤੁਹਾਨੂੰ ਸਲਾਮ ਹਾਂਜੀ ਪਾਖਰ ਸਿੰਘ ਜੀ ਬੋਲ ਰਹੇ ਹੋ ਮੈਨੂੰ ਲੱਗਦਾ ਹੈ ਨਾ ਜੀ ਹਾਂਜੀ ਹਾਂਜੀ ਮੈਂ ਪਾਖਰ ਸਿੰਘ ਬੋਲ ਰਿਹਾ ਜੀ ਇਹ ਮੇਰੇ ਵੀ ਅੰਦਰ ਅੱਗ ਲੱਗੀ ਹੋਈ ਜਿੱਦਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ ਵਾਹਿਗੁਰੂ ਫਤਿਹ ਜੀ ਜਿੰਨੇ ਵੀ ਤੁਸੀਂ ਸੱਚੇ ਸੁੱਚੇ ਆ ਪਹਿਲਾਂ ਇੱਕ ਗੁਰੂ ਗ੍ਰੰਥ ਗੁਰੂ ਪੰਥ ਇੱਕ ਜਥਾ ਬਣਾਓ ਵੱਡਾ ਜਿੱਦਾਂ ਹੁਣ ਇਹ ਚੋਰਾਂ ਦਾ ਬਣਿਆ ਆਰ ਐਸ ਐਸ ਵਾਡੀ ਬੜੀ ਇਹ ਸਾਰੇ ਤੁਹਾਨੂੰ ਪਤਾ ਹੀ ਜੇ ਤੁਸੀਂ ਕੱਲ ਦਾ ਦਾਨੇਵਾਲੀਆ ਤੇ ਆਪਣਾ ਢਿੱਲੋਂ ਉੱਥੋਂ ਸੁਣਾਉਂਦੇ ਪੰਜਾਬ ਟੂਡੇ ਤੋਂ ਕੱਲ ਦਾ ਪ੍ਰੋ ਸ਼ਵਾ ਦਾ ਦੇਖੋ ਜੀ ਇਹਦਾ ਜਿਹੜਾ ਮੋਢੀ ਆ ਬੀ ਡੀ ਸਰਵਰਕਰ ਉਹ ਕਿੱਦਾਂ ਮਿੰਨਤਾਂ ਕਰਕੇ ਨਿਕਲਿਆ ਅੰਗਰੇਜ਼ਾਂ ਦੀਆਂ ਇੱਕ ਇਹਨਾਂ ਦਾ ਦੂਜਾ ਨਿਕਲਿਆ ਆਪਣਾ ਅਟਲ ਬਿਹਾਰੀ ਵਾਜਪੇਈ ਇਹ ਵੀ ਆਪਣੇ ਨਾਲ ਦੇ ਫੜੇ ਫੜਾ ਕੇ ਆ ਗਿਆ ਸੀ ਉਹ ਹੱਥ ਜੋੜ ਕੇ ਜਿਹੜਾ ਖਾਲੀ ਦਾ ਫੋਟਾ ਨਿਕਲੇ ਹਾਂਜੀ ਹਾਂਜੀ ਤੁਸੀਂ ਫਿਰ ਉਹ ਇਹ ਸਾਰਾ ਪ੍ਰਚਾਰ ਕਰਨਾ ਪੈਣਾ ਤੇ ਜਿਹੜਾ ਅਕਾਲੀ ਦਲ ਦੇ ਬੁੱਟੇ ਦਲੇ ਆਰ ਐਸ ਐਸ ਬਾਦਲ ਇਹ ਸਾਰੇ ਬੇੜਾ ਫੜਨੇ ਵਾਲੇ ਆ ਤੇ ਤੁਹਾਨੂੰ ਪਹਿਲਾਂ ਇੱਕ ਜਥਾ ਬਣਾਉਣਾ ਪੈਣਾ ਫਿਰ ਤੁਸੀਂ ਇਹਨਾਂ ਦਾ ਬਾਈਕਾਟ ਕਰੋ ਜਿਹੜੇ ਪ੍ਰਾਈਵੇਟ ਸਕੂਲ ਆ ਮੈਂ ਤੁਹਾਨੂੰ ਇੱਕ ਸਾਈਡ ਦੱਸਦਾ ਜੇ ਤੁਸੀਂ ਪਹਿਰੇਦਾਰ ਖੋਲੋਗੇ ਉਹ ਪਹਿਰੇਦਾਰ ਅਖਬਾਰ ਦੇ ਵਿੱਚ ਵੈਬ ਟੀਵੀ ਤੇ ਯੂਟਿਊਬ ਉੱਥੇ ਪਹਿਲਾਂ ਆਉਂਦਾ ਮੁੱਦਾ ਸਹਿਜ ਜਵਾਲ ਸਿੰਘ ਦਾ ਉੱਥੇ ਬਾਅਦ ਦੁਬਾਰਾ ਫਿਰ ਮੁੱਦਾ ਆਉਂਦਾ ਉੱਪਰ ਟਾਪ ਤੇ ਫਿਰ ਦੱਬੋ ਉੱਥੇ ਆਉਂਦਾ ਸਕੂਲ ਦੇ ਪ੍ਰਾਈਵੇਟ ਸਕੂਲ ਸੰਗਰੂਰ ਸਕੂਲ ਦੇ ਪ੍ਰਾਈਵੇਟ ਸਕੂਲ ਦੇ ਖਿਲਾਫ ਬੱਚਿਆਂ ਦੇ ਮਾਪਿਆਂ ਖੋਲਿਆ ਮੋਰਚਾ ਤੇ ਉਹ 22 ਸਤੰਬਰ 2016 ਪਾਇਆ ਜੇ ਤੁਹਾਨੂੰ ਕਹੋ ਤਾਂ ਮੈਂ ਤੁਹਾਨੂੰ ਸੁਣਾ ਕੇ ਸਕਦਾ ਇਹਦੇ ਟਾਈਮ ਥੋੜਾ ਉਹ ਦੇਖਾਂਗੇ ਜੀ ਕੋਈ ਹਾਂਜੀ ਹਾਂਜੀ ਉਹ ਉੱਥੇ ਸਾਰਾ ਬੇੜਾ ਉੱਥੋਂ ਵਹਿੰਦਾ ਅਸੀਂ ਉਹ ਸਾਡੇ ਬੱਚਿਆਂ ਟੀਚ ਕਰਦੇ ਆ ਬਹੁਤ ਤੁਹਾਡਾ ਮੈਂ ਦੋ ਗੱਲਾਂ ਹੋਰ ਕਰਨੀਆਂ ਜੇ ਤੁਸੀਂ ਮੈਨੂੰ ਟਾਈਮ ਦਿਓ ਦੋ ਇੱਕ ਮਿੰਟ ਦਿਓ ਬਿਲਕੁਲ ਬਿਲਕੁਲ ਆਪਣੇ ਬੱਚੇ ਉਠਾ ਕੇ ਪਿੰਡਾਂ ਦੇ ਵਿੱਚ ਥੋੜੇ ਪਿੰਡਾਂ ਦੇ ਵਿੱਚ ਤੁਸੀਂ ਪ੍ਰਾਈਵੇਟ ਮਤਲਬ ਹੋਰ ਵੀ ਕਾਲਜ ਹਾਂਜੀ ਟਿਊਸ਼ਨ ਸੈਂਟਰ ਖੋਲੋ ਉੱਥੋਂ ਨਿਆਣੇ ਪ੍ਰਾਈਵੇਟ ਸਕੂਲ ਜਾਣ ਉੱਥੋਂ ਬਿੜਾ ਵਹਿੰਦਾ ਇਹ ਸਰਕਾਰੀ ਸਕੂਲਾਂ 'ਚ ਲਾ ਕੇ ਬੱਚੇ ਜਿੱਦਾਂ ਤੁਸੀਂ ਹਾਈ ਸਕੂਲ ਨਿਆਣੇ ਛੋਟੇ ਨੂੰ ਪੜ੍ਹਾ ਸਕਦੇ ਹੋ ਤੇ ਕਾਲਜ ਦੂਜੇ ਪੜ੍ਹਾ ਸਕਦੇ ਤੁਹਾਨੂੰ ਟੀਚਰ ਵੀ ਮਿਲ ਜਾਂਦੇ ਆ 3-3 ਹਜ਼ਾਰ ਨੂੰ 5-5 ਹਜ਼ਾਰ ਨੂੰ ਤੇ ਆਪਣਾ ਕੰਮ ਆਪ ਚਲਾਓ ਇਹਨਾਂ ਦਾ ਬਾਈਕਟ ਕਰੋ ਕੁਦਰਤੀ ਖੇਤੀ ਕਰੋ ਤੇ ਗਵਰਨਮੈਂਟ ਕਹੋ ਜਿਹੜੀ ਸਾਡੀ ਨਹਿਰਾਂ 'ਚ ਪਾਣੀ ਚਲਾਓ ਵੈਰੀ ਗੁੱਡ ਜੀ ਵੈਰੀ ਗੁੱਡ ਨਵਾਂ ਪਾਣੀ ਲਓ ਤੇ ਤੁਸੀਂ ਇਹਨਾਂ ਦਾ ਬਾਈਕਟ ਕਰ ਦਿਓ ਟੋਲੀ ਤੇ ਆਪਣੀਆਂ ਫਸਲਾਂ ਸੰਭਾਲੋ ਤੇ ਉਹ ਵੇਚੋ ਆਪ ਆਟਾ ਪੀ ਕੇ ਵੇਚੋ ਆਪ ਇਹਨਾਂ ਮੰਡੀਆਂ ਜਿਹੜਾ ਲੈ ਕੇ ਜਾਓ ਆਪ ਵੇਚੋ ਆਪ ਮਾਰਕੀਟਿੰਗ ਕਰੋ ਤੇ ਦੇਖੋ ਤੇ ਦੂਜੀ ਕਥਾ ਤੇ ਜੋੜ ਦਿਓ ਆਸਾ ਦੀ ਬਾਤ ਤੇ ਜੋੜ ਦਿਓ ਜਿਹੜੀ ਸੁਖਮਣੀਆਂ ਇਹ ਨਹੀਂ ਪੜ੍ਹਨੀ ਆਸਾ ਦੀ ਬਾਤ ਆਸਾ ਨਾਲ ਪੜ੍ਹਨੀ ਆ ਹਾਂਜੀ ਹਾਂਜੀ ਆਸਾ ਦੀ ਬਾਤ ਸਾਰਾ ਹੀ
ਗੁਰਬਾਣੀ ਕਹਿੰਦੀ ਵੀ ਕਿਆ ਬਾਬਾ ਨਾਨਕ ਨੇ ਦਸੇ ਪਾਤਸ਼ਾਹ ਬਾਰ ਕੀ ਕਹਿੰਦੇ ਉਹ ਪੜਾਓ ਅਰਥਾਂ ਨਾਲ। ਚਲੋ ਜੇ ਤੁਸੀਂ ਇੱਥੇ ਓਕੇ ਜੀ, ਓਕੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਜੁੜੇ ਸਾਡੇ ਨਾਲ ਗੱਲਬਾਤ ਕੀਤੀ ਜੀ। ਹਾਂਜੀ ਪਾਖਰ ਸਿੰਘ ਜੀ ਧੰਨਵਾਦ ਜੀ ਤੁਹਾਡਾ। ਅਗਲੇ ਸਾਡੇ ਕਾਲਰ ਨੇ ਜੀ 8885 ਪਪਲਪ੍ਰੀਤ ਜੀ, ਪਾਖਰ ਸਿੰਘ ਹੋਰਾਂ ਨੇ ਜੋ ਗੱਲ ਕੀਤੀ ਹੈ ਜਿਹੜੀ ਟਿਊਸ਼ਨ ਪੜ੍ਹਾਉਣ ਦੀ ਵੱਡੇ ਬੱਚਿਆਂ ਵੱਲੋਂ ਛੋਟੇ ਬੱਚਿਆਂ ਨੂੰ ਤੇ ਔਰਗੈਨਿਕ ਖੇਤੀ ਦੀ ਤੇ ਹੋਰ ਜਿਹੜੀਆਂ ਗੱਲਾਂ ਕੀਤੀਆਂ ਨੇ ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨਾਲ ਤੁਸੀਂ ਸਹਿਮਤ ਹੋਵੋਗੇ। ਨਹੀਂ ਇੱਕ ਇੱਕ ਗੱਲ ਨਾਲ ਮੈਂ ਸਹਿਮਤ ਨਹੀਂ ਕਿ ਜਿਹੜਾ ਜਿਹੜਾ ਲਾਸਟ ਜੋ ਕਹਿ ਗਿਆ ਕਿ ਸਕੂਣੀ ਸਾਹਿਬ ਨਹੀਂ ਪੜ੍ਹਨਾ, ਇਹੋ ਜਿਹੀ ਗੱਲ ਕੋਈ ਨੀ ਜੀ। ਬਾਣੀ ਜਿੰਨੀ ਵੀ ਪੜ੍ਹ ਹੋਵੇ ਚੰਗੀ ਗੱਲ ਆ, ਅਰਥ ਜ਼ਰੂਰ ਸਮਝੋ। ਤੇ ਅਗਲੀ ਗੱਲ ਇਹ ਆ ਕਿ ਜਿਹੜੀ ਇਹਨਾਂ ਟਿਊਸ਼ਨ ਸੈਂਟਰਸ ਦੀ ਗੱਲ ਕਹੀ ਆ ਕਿ ਉਹ ਸਾਡੇ ਵਿਚਾਰ ਅਧੀਨ ਆ, ਅਸੀਂ ਉਸ ਤੇ ਕੰਮ ਕਰਨ ਬਾਰੇ ਸੋਚ ਰਹੇ ਹਾਂ, ਅਸੀਂ ਲਿਖ ਕੇ ਰੱਖਿਆ ਹੋਇਆ ਕਿ ਉਹਦੇ ਤੇ ਕੰਮ ਕਰਨਾ। ਇਹ ਇਹਨਾਂ ਦਾ ਵਿਚਾਰ ਬਹੁਤ ਚੰਗਾ ਵਾ ਟਿਊਸ਼ਨ ਸੈਂਟਰਸ ਵਾਲਾ ਜੀ। ਜੀ 8885 ਇਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਜਸਪ੍ਰੀਤ ਸਿੰਘ ਬੋਲ ਰਿਹਾ ਜੀ, ਮੇਰੀ ਆਵਾਜ਼ ਆ ਰਹੀ ਹੈ ਜੀ? ਹਾਂਜੀ ਜਸਪ੍ਰੀਤ ਜੀ, ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਸਿੱਖ ਨੌਜਵਾਨੀ ਦੇ ਵਿਚ ਆਏ ਨਿਗਾਰ ਤੋਂ ਉਭਰਨ ਲਈ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ। ਸਾਡੇ ਨਾਲ ਭਾਈ ਜਸਪ੍ਰੀਤ ਸਿੰਘ ਹੋਰੀ ਲਾਈਨ ਤੇ ਜੁੜੇ ਹੋਏ ਨੇ ਤੇ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਜਸਪ੍ਰੀਤ ਜੀ ਸਵਾਗਤ ਹੈ ਜੀ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੋਨਾਂ ਭਰਾਵਾਂ ਨੂੰ। ਹਾਂਜੀ ਤੁਸੀਂ ਜਿਹੜੀ ਅੱਜ ਦਾ ਵਿਚਾਰ ਕਰ ਰਹੇ ਹੈਗੇ ਆ ਇਹਦੇ ਵਿੱਚ ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਤੁਸੀਂ ਗੱਲ ਕੀਤੀ ਆ ਉਹ ਗੱਲ 100% ਸਹੀ ਆ। ਮੈਂ ਸਿਰਫ ਐਜ਼ ਐਗਜ਼ਾਮਪਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਵੀ ਇੱਥੇ ਆਪਣੇ ਬ੍ਰੈਂਪਟਨ ਦੇ ਵਿੱਚ ਅਸੀਂ ਇੱਥੇ ਗੁਰਦੁਆਰਿਆਂ ਦੇ ਵਿੱਚ ਸੰਥਿਆ ਕਲਾਸਿਸ, ਕੀਰਤਨ ਕਲਾਸਿਸ, ਕਥਾ ਤੇ ਈਵਨ ਇੱਥੇ ਤਾਂ ਵੀ ਅਸੀਂ ਚੌਰ ਸਾਹਿਬ ਵੀ ਆਪ ਕਰਦੇ ਹਾਂ, ਪ੍ਰਕਾਸ਼ ਵੀ ਮਹਾਰਾਜ ਦਾ ਆਪ ਕਰਦੇ ਹਾਂ, ਸੁਖਾਸਣ ਵੀ ਆਪ ਕਰਦੇ ਹਾਂ ਤੇ ਜਿਹੜੀ ਸਾਡੀ ਪਹਿਲੀ ਪ੍ਰਥਾ ਹੁੰਦੀ ਸੀ ਵੀ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਵੇ ਤਾਂ ਪਹਿਰੇਦਾਰ ਖੜੇ ਹੁੰਦੇ ਨੇ ਤਾਂ ਉਹ ਪਹਿਰੇਦਾਰ ਵੀ ਖੜਦੇ ਨੇ। ਇਹਨਾਂ ਨੂੰ ਅਸੀਂ ਸਾਰਿਆਂ ਨੂੰ ਅਸੀਂ ਸੇਵਾਦਾਰ ਕਹਿੰਦੇ ਹਾਂ ਤੇ ਇਹ ਸਾਰਾ ਅਸੀਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਰਦੇ ਹਾਂ। ਇੱਕ ਭਾਈ ਬਬਲਪ੍ਰੀਤ ਸਿੰਘ ਜੀ ਨੇ ਕਿਹਾ ਸੀਗਾ ਵੀ ਗੁਰਦੁਆਰੇ ਸਾਨੂੰ ਇਹਨਾਂ ਕੰਮਾਂ ਨੂੰ ਕਰਨ ਤੋਂ ਰੋਕਦੇ ਨੇ ਜਾਂ ਸਾਡੇ ਕੰਮ 'ਚ ਅੜਿੱਕਾ ਡਾਉਂਦੇ ਨੇ। ਇਹ ਗੱਲ ਉੱਥੇ ਨਹੀਂ ਹੈਗੀ, ਇਹ ਗੱਲ ਇੱਥੇ ਵੀ ਹੈਗੀ ਆ। ਇਹ ਸਾਰੀਆਂ ਚੀਜ਼ਾਂ ਸਾਨੂੰ ਵੀ ਇੱਥੇ ਸਾਹਮਣਾ ਇਹਨਾਂ ਦਾ ਕਰਨਾ ਪੈਂਦਾ ਪਰ ਫਿਰ ਵੀ ਕਿਸੇ ਤਰ੍ਹਾਂ ਉਹਨਾਂ ਦੇ ਨਾਲ ਮਿਲ ਮਿਲਾ ਕੇ, ਕਿਉਂਕਿ ਇੱਥੇ ਗੁਰਦੁਆਰਿਆਂ ਦੇ ਵਿੱਚ ਹਾਲ ਅੱਡ ਅੱਡ ਹੁੰਦੇ ਨੇ ਤਾਂ ਅਸੀਂ ਅੱਡ ਅੱਡ ਉਹਨਾਂ ਦੇ ਮੇਨ ਹਾਲ 'ਚ ਨਾ ਕਰਕੇ ਆਪਣੇ ਅੱਡ ਅੱਡ ਹਾਲਸ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਕਰਦੇ ਹਾਂ। ਇਹਦਾ ਜਿਹੜਾ ਸਾਨੂੰ ਸਿੱਟਾ ਮਿਲ ਰਿਹਾ ਉਹ ਇਹ ਮਿਲ ਰਿਹਾ ਵੀ ਜਿਹੜੇ ਸਾਡੇ ਇੱਥੇ ਵੀ ਮੁੰਡੇ ਨਸ਼ੇ ਕਰਦੇ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਗਲਤ ਸੰਗਤ ਦੇ ਵਿੱਚ ਪਏ ਹੋਏ ਨੇ ਉਹਨਾਂ ਤੋਂ ਦੂਰ ਆਪਣੇ ਆਪ ਹੀ ਹੋ ਰਹੇ ਨੇ। ਉਹ ਨਸ਼ੇ ਵੀ ਛੱਡ ਰਹੇ ਨੇ, ਉਹ ਆਪਣੀ ਉਸ ਸੰਗਤ ਨੂੰ ਵੀ ਛੱਡ ਰਹੇ ਹੈਗੇ ਨੇ ਤੇ ਨਾਲ ਦੀ ਨਾਲ ਜਿਹੜੇ ਆਪਣੇ ਵਿਕਾਰ ਆ ਜਾਂਦੇ ਨੇ ਜ਼ਿੰਦਗੀ ਦੇ ਵਿੱਚ, ਈਵਨ ਸੇਵਾਦਾਰ ਵੀ ਹੈਗੇ ਨੇ ਜਾਂ ਜਿਹੜੀ ਸੰਗਤ ਵੀ ਨਾਲ ਜੁੜਦੀ ਹੈ, ਉਹ ਸਾਰੇ ਉਹ ਵਿਕਾਰਾਂ ਤੋਂ ਵੀ ਅਸੀਂ ਹੌਲੀ ਹੌਲੀ ਦੂਰ ਜਾ ਰਹੇ ਹੈਗੇ ਹਾਂ। ਟੀਵੀ ਦੇ ਰਾਹੀਂ ਜਿਹੜਾ ਸਾਨੂੰ ਦੂਸ਼ਣਬਾਜ਼ੀ ਜਾਂ ਜਿਹੜਾ ਵੀ ਸਾਨੂੰ ਗੰਦ ਪਰੋਸਿਆ ਜਾ ਰਿਹਾ ਆ ਉਸ ਤੋਂ ਵੀ ਪਰੇ ਹੋ ਰਹੇ ਹਾਂ, ਹੌਲੀ ਹੌਲੀ ਸੰਗਤ ਉਸ ਤੋਂ ਵੀ ਪਰੇ ਹੋ ਰਹੀ ਆ। ਜਿਹੜੀ ਸੰਗਤ ਸਾਡੇ ਨਾਲ ਜੁੜਦੀ ਆ, ਮਤਲਬ ਸਾਡੇ ਨਾਲ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ ਕੇ ਜੁੜਦੀ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਜਾਂ ਸਾਰੀ ਅਸੀਂ ਸੇਵਾ ਜਿੱਦਾਂ ਵੀ ਕਰਦੇ ਹੈਗੇ ਹਾਂ ਤਾਂ ਉਹਦੇ ਵਿੱਚ ਨੌਜਵਾਨ ਵੀ ਹੈਗੇ ਨੇ, ਗਿਣਤੀ ਜ਼ਿਆਦਾ ਨੌਜਵਾਨਾਂ ਦੀ ਹੈ ਪਰ ਅਸੀਂ ਬੁਲਾਉਂਦੇ ਸਾਰਿਆਂ ਨੂੰ ਹੀ ਆ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਸਾਡੇ ਨੌਜਵਾਨ ਨੇ, ਚਾਹੇ ਕੁੜੀ ਆ ਮੁੰਡਾ ਆ, ਕਿਸੇ ਵੀ ਧਰਮ ਦਾ, ਕਿਸੇ ਵੀ ਦੇਸ਼ ਦਾ, ਕਿਸੇ ਵੀ ਜਾਤੀ ਦਾ ਆ ਕੇ ਬਹਿ ਸਕਦਾ ਆ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਾਡਾ ਮੈਸੇਜ ਆ ਉਹ ਮੈਸੇਜ ਸੁਣ ਸਕਦਾ ਆ। ਤੇ ਜਿਹੜਾ ਇੱਕ ਭਾਈ ਸਾਹਿਬ ਆਪਣੀ ਪਹਿਲਾਂ ਗੱਲ ਕਰਕੇ ਗਏ ਸੀਗੇ ਵੀ ਸਾਡਾ ਇੱਕ ਜੱਥਾ ਬਣਾਓ ਜੀ ਤੁਸੀਂ, ਮੈਂ ਇਹ ਕਹੂੰਗਾ ਵੀ ਅਸੀਂ ਜੱਥਾ ਨਹੀਂ ਬਣਾਉਣਾ, ਸਾਡਾ ਜੱਥਾ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਜੀ ਹੈ। ਸਾਡੇ ਅੱਜ ਧਰਮ ਦੇ ਵਿੱਚ ਧੜੇ ਬਣਨ ਕਰਕੇ ਜਿੰਨੀਆਂ ਕੁ ਲੜਾਈਆਂ ਅੱਜ ਹੋ ਰਹੀਆਂ ਨੇ ਉਹ ਸ਼ਾਇਦ ਪਹਿਲਾਂ ਨਹੀਂ ਸੀਗੀਆਂ, ਤਾਂ ਜੱਥੇ ਦੀ ਜਗ੍ਹਾ ਸਾਨੂੰ ਅਸੀਂ ਜਾਨੂੰ ਵੀ ਪੁੱਛਦੇ ਨੇ ਵੀ ਹਾਂਜੀ ਤੁਹਾਡਾ ਜੱਥਾ ਕੀ ਹੈ, ਅਸੀਂ ਸਿਰਫ ਨੀਲਾ ਬਾਣਾ ਰੱਖਿਆ ਹੋਇਆ ਵੀ ਜਦੋਂ ਸਾਡੇ ਪ੍ਰੋਗਰਾਮ ਹੁੰਦਾ ਵੀ ਨੀਲਾ ਕੁੜਤਾ ਪਜਾਮਾ ਜਾਂ ਨੀਲਾ ਬਾਣਾ ਪਾਉਂਦੇ ਨੇ, ਆਪਣਾ ਚੋਲਾ ਸਾਹਿਬ ਪਾਉਂਦੇ ਆ ਜਾਂ ਕਛਹਿਰਾ ਸਾਹਿਬ ਪਾਉਂਦੇ ਆ ਤੇ ਏਦਾਂ ਤੇ ਉਹ ਸਾਨੂੰ ਜਦੋਂ ਆ ਕੇ ਪੁੱਛਦੇ ਵੀ ਤੁਹਾਡਾ ਜੱਥਾ ਹੈਗਾ ਤਾਂ ਸਾਡਾ ਜਵਾਬ ਸਿਰਫ ਇਹੀ ਹੁੰਦਾ ਵੀ ਸਾਡਾ ਜੱਥਾ ਕੋਈ ਨਹੀਂ, ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਸਾਡਾ ਜੱਥਾ ਆ, ਉਹਨਾਂ ਦੇ ਮਗਰ ਹੀ ਅਸੀਂ ਤੁਰ ਰਹੇ ਹਾਂ ਤੇ ਉਹਨਾਂ ਦੇ ਨਾਲ ਹੀ ਅਸੀਂ ਮਤਲਬ ਏਦਾਂ ਅੱਗੇ ਨੂੰ ਵੱਧ ਰਹੇ ਹਾਂ। ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਬਾਣੀ ਪੜ੍ਹਨੀ, ਇਤਿਹਾਸ, ਸੰਥਿਆ, ਕੀਰਤਨ ਕਲਾਸ,
सेवा तक आप करनी, एक जेड़ा प्रसाद भी असी देग भी वरतानी आ, देग भी बच्चियां नू या नौजवानों नू अगे करदे आ, भी तुसी आप वरताओ देग, चौर साहब की सेवा आप करो, कीर्तन आप करो, संथ्या आप करो, ये जरूरी नहीं भी तुसी बहुत ही वधिया एक सुर दे विच कीर्तन कर रहे हैगे हो। इहदे नाल इहदे नाल मैनू मैनू एक गल दसो कि मेरी आवाज, मेरी आवाज सुन रहे हो तुसी? मेरी आवाज आ रही तुहानू? हांजी सुन रहे आ रही है जी, आ रही है। हेलो जसप्रीत आ रही, मैं सुन रहा जरा दसा कोई दिक्कत भी आ रही ने, कोई मुश्किल आदि ने? हां जी मुश्किल गुरुद्वारे मैनेजमेंटा इशू आंदे है जी। हां जी उथो ही उठ के इथे आए हुए ने, इथे भी है जेडे की इना चीजा नू रोकते ने। उन्हां दा मेन कारण रोकण दा इही हुंदा आ वी जिहड़े लोक ने उह सवाल करनगे, लोकां दे विच जुरत पैदा हुंदी आ कि उह उस चाहे उह मूहरे कोई गुरुद्वारे दा प्रधान खड़ा आ जां कोई प्रचारक खड़ा आ जां कोई कीर्तनी आ जां कोई रागी आ जां जो भी कोई गल जे उह गुरमत तों उल्ट कर रिहा आ तां जदों उह बंदा उहनूं जा के रोकूगा तां उह उस चीज तो डरदे होए जां उस चीज तो ना सहारदे होए वी संगत इहनां दे नाल ज्यादा जुड़दी जांदी है। हुण साडे इत्थे पिछे प्रोग्राम होके हटाया 3 दिनां दा जी, ओ 3 दिनां दे विच हाल पूरा भरिया हुंदा सी, मेन हाल खाली हुंदा सी, ते लेकिन जिहड़ा इधर दूजा हाल सानू मिलिया होया सी ओ हाल पूरा भरिया हुंदा सीगा। ए अज असी ए क्यों नहीं सोचदे वी मेन हाल जिथे गुरुद्वारे प्रकाश है ओ थां खाली हुंदी है ते लंगर हाल भरे हुंदे ने, सारे लंगर हाल दे विच बैठी हुंदी है संगत दे अंदर, जदों प्रकाश जिथे गुरु महाराज दा प्रकाश है उत्थे सिर्फ 2-3-4 जाने बैठे हुंदे आ, और जिहड़े बैठे हुंदे उहनां दा वी ध्यान नहीं हुंदा। सब तो दूसरी गल ए भी जदों जिदा ही असी जे एक छोटी जी गल लगती है लेकिन है बहुत वड्डी, जदों असी देखते हैं भी महाराज के सुखासन की सेवा हुंदी है तां उदों तां ही संगत उठ के हौली हौली जाना शुरू कर देंदी आ, आखिरी हुक्मनामे तक संगत रुकती नहीं बिल्कुल भी। ए महाराज की बेअदबी नहीं हैगी, असी अपने गुरु साहब का उपदेश नहीं लिया, साडे गुरु साहब हजे विराजमान ने तख्त के उत्ते ते असी उठ के उत्थों की जा रहे हैगे आ, ये असी किदां कर सकते हैं? इसलिए असी संगत नूं इस चीज लई भी प्रेरदे आ भी जदों तुहाडा प्रोग्राम खत्म हो रहा है अज दा, जदों महाराज सानूं छुट्टियां बख्शणगे हुक्मनामा देणगे उस तों बाद ही असी उठ के जाइए, आनंद साहब होवे उस तों बाद देग वरताई जावे, फिर सुहेला साहब पढ़िया जावे, महाराज दा प्रकाश सुखासन कीता जावे, सवारी महाराज दी, फिर अपने उत्थे जिहड़ा वी महाराज दा सुखासन करदे आ उत्थे तां लैके जाइए ते फिर उस तों बाद संगत जावे। एरे नाल जिहड़ा सच है जी उह झूठ नूं पाड़ के ही निकलूगा, ਜਿਹੜੇ ਸਾਨੂੰ ਲੋਕ ਰੋਕਣਗੇ ਨਾ ਉਹ ਸਾਡੇ ਤੋਂ ਉਹਨਾਂ ਨੇ। ਹਾਂਜੀ ਹਾਂਜੀ ਜਸਪ੍ਰੀਤ ਤੁਸੀਂ ਦੱਸੋ ਜੀ। ਹਾਂਜੀ ਜਸਪ੍ਰੀਤ ਜੀ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਬਹੁਤ ਡਿਟੇਲ ਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਬਾਰੇ ਗੱਲਬਾਤ ਕੀਤੀ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਤੁਸੀਂ ਸਮਰਪਿਤ ਹੋ ਤੇ ਸਾਨੂੰ ਸਾਰਿਆਂ ਨੂੰ ਅਜਿਹਾ ਹੋਣਾ ਚਾਹੀਦਾ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ, ਆਪਣੇ ਮਾਧਿਅਮ ਰਾਹੀਂ ਤੁਹਾਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਜਿੰਨੇ ਰੇਡੀਓ ਵਾਇਸ ਆਫ ਖਾਲਸਾ ਦੇ ਨਾਲ ਕੰਮ ਕਰਨ ਵਾਲੇ ਸੇਵਾਦਾਰ ਨੇ ਉਹ ਸਾਰੇ ਮਤਲਬ ਇਸ ਤਰੀਕੇ ਨਾਲ ਪਾਬੰਦ ਨੇ ਤੇ ਬਾਕੀਆਂ ਨੂੰ ਵੀ ਅਸੀਂ ਇਸ ਦੇ ਪਾਬੰਦ ਹੋਣ ਲਈ ਗੁਜ਼ਾਰਿਸ਼ ਕਰਦੇ ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਅਸੀਂ ਇੱਕ ਛੋਟਾ ਜਿਹਾ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਸਾਡੀ ਭਾਈ ਪੱਪਲਪ੍ਰੀਤ ਸਿੰਘ ਹੋਰਾਂ ਦੇ ਨਾਲ ਜਿਹੜੀ ਹੈ ਗੱਲਬਾਤ ਉਹ ਇਸੇ ਤਰ੍ਹਾਂ ਜਾਰੀ ਰਹੇਗੀ। ਸੁਣਦੇ ਰਹੋ ਇਸੇ ਤਰ੍ਹਾਂ ਹੱਕ ਸੱਚ ਦੀ ਆਵਾਜ਼ ਰੇਡੀਓ ਵਾਇਸ ਆਫ ਖਾਲਸਾ। ਮਿੱਤਰਾਂ ਨੇ ਟਰੱਕ ਸਟਾਪ ਖੋਲਿਆ, ਮਿੱਤਰਾਂ ਨੇ ਟਰੱਕ ਸਟਾਪ। ਓਹੋ ਬਾਈ ਕੀ ਹੋ ਗਿਆ ਤੈਨੂੰ, ਤੂੰ ਤਾਂ ਗਾਣਾ ਗਲਤ ਗਾਈ ਜਾਂਦਾ, ਸਹੀ ਗਾਣਾ ਦਾ ਮਿੱਤਰਾਂ ਨੇ ਢਾਬਾ ਖੋਲਿਆ। ਓ ਨਹੀਂ ਨਹੀਂ ਬਾਈ ਜੀ, ਸਾਡੇ ਮਿੱਤਰਾਂ ਨੇ ਤਾਂ ਟਰੱਕ ਸਟਾਪ ਹੀ ਖੋਲਿਆ। ਓ ਅੱਛਾ ਜੀ। ਹਾਂਜੀ, ਕਿੰਗਸ ਟ੍ਰੈਵਲ ਪਲਾਜ਼ਾ 9002 ਯੂਐਸ ਹਾਈਵੇ 6900 ਦੇ ਵਿੱਚ, ਓਕਲਾਹਾਮਾ ਸਟੇਟ ਦੇ ਸਵਾਨਾ ਸ਼ਹਿਰ ਦੇ ਵਿੱਚ। ਅੱਛਾ, ਉੱਥੇ ਹੋਰ ਵੀ ਕੋਈ ਸਹੂਲਤ ਹੈ? ਹਾਂਜੀ ਬਾਈ ਜੀ, ਉੱਥੇ ਬੜੀਆਂ ਸਹੂਲਤਾਂ ਨੇ, ਸ਼ੋਵਰ, ਵੀਪੀ ਫਿਊਲਸ ਆਪਣੇ ਏਰੀਆ ਦੇ ਸਭ ਤੋਂ ਸਸਤਾ ਅਤੇ ਪੰਜਾਬੀ ਤੰਦੂਰ। ਇੰਨਾ ਹੀ ਨਹੀਂ, ਜੇ ਤੁਸੀਂ 50 ਗੈਲਨ ਫਿਊਲ ਭਰਵਾਓਗੇ ਤਾਂ ਸ਼ੋਵਰ ਅਤੇ ਖਾਣਾ ਬਿਲਕੁਲ ਫ੍ਰੀ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਕਿੰਗਸ ਟ੍ਰੈਵਲ ਪਲਾਜ਼ਾ, ਫੋਨ ਨੰਬਰ 9185483241। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਨੀ ਬਾਬਿਆਂ ਦੇ, ਚੱਲ ਚੱਲੀਏ। ਉਹ ਸੁਣੋ ਜੀ, ਹੁਣ ਟਰੱਕ ਤਾਂ ਲੈ ਲਿਆ, ਆ ਪਰਮਿਟ ਸ਼ਰਮਿਟ ਦਾ ਕੀ ਕਰਨਾ ਆ? ਉਹ ਆਪਣੇ ਔਨ ਟਾਈਮ ਐਕਟ ਵਾਲੇ ਜਸਵੀਰ ਸਿੰਘ ਨੀ ਹੈਗੇ ਜਿਨ੍ਹਾਂ ਕੋਲੋਂ ਪਰਮਿਟ, ਡਰੱਗ ਟੈਸਟ, USD.MC ਨੰਬਰ ਤੇ ਪ੍ਰੀ ਪਾਸ ਸਾਰਾ ਕੁਝ ਇੱਕੋ ਦੁਕਾਨ ਤੇ ਮਿਲ ਜਾਂਦਾ। ਕੌਣ ਕੌਣ? ਔਨ ਟਾਈਮ ਐਕਟਾ ਵਾਲੇ ਜਸਵੀਰ ਸਿੰਘ। ਤੇ ਫਿਰ ਸੋਚਦੇ ਕੀ ਆ, ਲਾਓ ਉਹਨਾਂ ਨੂੰ ਫੋਨ।
जसवीर सिंह नूं हुणे ला देने जी 214-790-0835 214-790-0835 ओ नवा ले लिया ट्रक तेरे यार ने बाबियां दे चल चलिए की गल वीर बड़ा परेशान लगदा ओ परेशान ना होवा भरावा दे होर की करा कदे एक ट्रक दा खर्चा ते कदे दूजे दा ओ ले वीर जिथे होवे साडा वीर खर्चा उथे होवे बड़ा ही घट खर्चा ओ की मतलब ओ मतलब है कि खर्चा टायर ते ट्रक रिपेयर जो कि ट्रकां ते ट्रालियां दी रिपेयर मेंटेनेंस वेट कैट टायर वेल्डिंग 24 घंटे रोड साइड असिस्टेंस ते ट्रकां ट्रालियां दे छोटे मोटे हर तरह दे काम कीते जांदे हन ते फिर वीर एड्रेस भी दे दो खर्चा टायर एंड ट्रक रिपेयर 1501 वेस्ट चार्टर वे स्टॉकटन कैलिफोर्निया 209-215-4000 209-215-4000 खर्चा टायर एंड ट्रक रिपेयर सुनो जी हां जी सुनाओ जी मैनू नहीं पता ओहो की नहीं पता किटी दी एंगेजमेंट ते टीनू ने किन्ना सोहना सूट पाया सी ज्वेलरी देखी सी वाओ किन्नी सोहनी सी नाले जुत्ती भी किन्नी सोहनी सी होएगी मैं की करा करना कुछ नहीं मैनू मेरा पैशन लेके चलो मेरा पैशन हां जी मेरा पैशन जिथे सूट ज्वेलरी ते जुतियां दी बेशुमार वैरायटी है ते रेट भी वाजिब है अच्छा चल फिर चलिए मेरा पैशन मेरा पैशन फॉर मोर डिटेल्स कॉल 9179576467 और ईमेल एट mera1passion@gmail.com और यू कैन फाइंड अस ऑन फेसबुक ऑल्सो facebook.com/mera passion इश्नूर बेटा ये की कर रहे हो मामा मैं अपनी बुगनी चो कॉइंस काउंट करनी है अच्छा तो मेरे कॉइंस का की करना मेरे बेटे ने जिधर तुसी थे पापा दे सन खाते हैं उदा वे मैम भी अपने बुगनी चो दे सन कंट्रिया चाहिए अच्छा तुसी दसवंत करना चाहते हो तो फिर मेरे बेटे ने दसवंत कितने देना है मैं देना है हक सच दी आवाज रेडियो वॉइस ऑफ खालसा में देना है क्योंकि ओ अपने सिखां दे हक्कां दी गल करदा है शाबाश बेटा वाहेगुरु जी का खालसा वाहेगुरु जी की फतेह मैं अदाकार नरेंद्रपाल सिंह नीना ते तुसी सुन रहे हो हक सच दी आवाज रेडियो वॉइस ऑफ खालसा रेडियो वॉइस ऑफ खालसा दे प्रोग्राम दीवे दी लो दे विच ਤੇ ਭਾਈ ਪੱਪਲਪ੍ਰੀਤ ਸਿੰਘ ਹੋਰਾਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਪੱਪਲਪ੍ਰੀਤ ਸਿੰਘ ਜੀ ਹੁਣੇ ਹੁਣੇ ਅਸੀਂ ਕਾਲਜ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਾਫੀ ਕੁਛ ਉਮੀਦਾਂ ਰੱਖਦੇ ਨੇ ਧਰਮ ਦੇ ਬਾਰੇ ਵੀ ਤੇ ਰਾਜਨੀਤੀ ਬਾਰੇ ਵੀ ਜਿਹੜੇ ਸਾਡੇ ਸਰੋਤੇ ਨੇ ਤੇ ਧਰਮ ਦੇ ਵਿੱਚ ਵੀ ਸਾਡੇ ਚ ਜਿਹੜੀਆਂ ਗਿਰਾਵਟਾਂ ਆਈਆਂ ਨੇ ਉਹਨਾਂ ਨੂੰ ਵੀ ਦੂਰ ਕਰੀਏ ਤੇ ਮੈਨੂੰ ਲੱਗਦਾ ਕਿ ਉਹਦੇ ਚ ਜੋ ਜੇ ਅਸੀਂ ਆਪਣੇ ਆਪ ਨੂੰ ਖੜਿਆ ਕਰ ਲਈਏ ਤਾਂ ਮੈਨੂੰ ਲੱਗਦਾ ਕਿ ਰਾਜਨੀਤੀ ਤੌਰ ਤੇ ਅਸੀਂ ਆਪਣੇ ਆਪ ਹੀ ਅਸੀਂ ਸੱਚ ਨੂੰ ਸੱਚ ਕਹਿਣ ਲੱਗ ਜਾਂਗੇ ਤੇ ਝੂਠ ਨੂੰ ਝੂਠ ਕਹਿਣ ਲੱਗ ਜਾਂਗੇ ਤੇ ਸਾਡੇ ਇਰਾਦੇ ਬੁਲੰਦ ਹੋਣਗੇ ਜਿੱਥੇ ਉੱਥੇ ਸਾਡਾ ਜਿਹੜਾ ਦਿਮਾਗ ਦੇ ਵਿੱਚ ਰਾਜਨੀਤਿਕ ਤਾਣਾਪਾਣਾ ਵੀ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਆਪਣੇ ਕੌਮੀ ਟੀਚੇ ਦੇ ਲਈ ਤੁਸੀਂ ਕੁਛ ਇਸ ਦੇ ਬਾਰੇ ਕਹਿਣਾ ਚਾਹੋ ਕਿਉਂਕਿ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਸਾਨੂੰ ਵੱਖ ਵੱਖ ਮੁਲਕਾਂ ਦੇ ਵਿੱਚ ਜਿਹੜਾ ਨੌਜਵਾਨ ਵਰਗ ਜਿਹੜਾ ਹੈ ਉਹ ਸੁਣ ਰਿਹਾ ਜ਼ਿਆਦਾਤਰ ਹਰ ਵਰਗ ਦੇ ਸਰੋਤੇ ਨੇ ਵੈਸੇ ਤਾਂ ਪਰ ਰੇਡੀਓ ਵਾਇਸ ਆਫ ਖਾਲਸਾ ਨੂੰ ਨੌਜਵਾਨ ਸਿੱਖ ਨੌਜਵਾਨ ਜ਼ਿਆਦਾ ਸੁਣਦੇ ਨੇ ਜੀ ਸਭ ਤੋਂ ਪਹਿਲਾਂ ਮੈਂ ਇੱਥੇ ਤੁਹਾਡੀ ਇੱਥੇ ਸੋਧ ਕਰਨੀ ਚਾਹੁੰਦਾ ਇੱਕ ਸ਼ਬਦ ਦੀ ਕਿ ਗਿਰਾਵਟ ਧਰਮ ਵਿੱਚ ਨਹੀਂ ਆਈ ਨਾ ਹੀ ਧਰਮ ਵਿੱਚ ਗਿਰਾਵਟ ਆਉਂਦੀ ਆ ਜੀ ਘਾਟਾਂ ਸਾਡੇ ਚ ਨੇ ਸਾਨੂੰ ਉਹ ਘਾਟਾਂ ਪਛਾਣਨ ਦੀ ਲੋੜ ਆ ਕਿ ਗਿਰਾਵਟ ਸਾਡੇ ਚ ਹੋ ਸਕਦੀ ਆ ਧਰਮ ਦੀ ਪਦਵੀ ਜਿਹੜੀ ਆ ਉਹ ਚੀਜ਼ ਸੱਚੀ ਸਥਿਰ ਆ ਤੇ ਅਸੀਂ ਆਪਣੇ ਆਪ ਨੂੰ ਪਛਾਣੀਏ ਕਿ ਅਸੀਂ ਕਿੱਥੇ ਖੜੇ ਆ ਸੋ ਇਸ ਤੋਂ ਅੱਗੇ ਬਿਲਕੁਲ ਠੀਕ ਗੱਲ ਹੈ ਜਿਵੇਂ ਆਪਾਂ ਪਹਿਲਾਂ ਵੀ ਉਸ ਗੱਲ ਦਾ ਤਕਰੀਬਨ ਦੁਹਰਾ ਹੀ ਹੋਊਗਾ ਕਿ ਗੁਰਬਾਣੀ ਦੇ ਨਾਲ ਜੁੜਾਂਗੇ ਗੁਰਬਾਣੀ ਤੋਂ ਸੇਧ ਲੈ ਕੇ ਜਦੋਂ ਤੁਰਾਂਗੇ ਫਿਰ ਸਾਡੇ ਜਿਹੜੇ ਮਸਲੇ ਨੇ ਉਹ ਆਪਸੀ ਜਿਹੜੇ ਮਿਟ ਜਾਣਗੇ ਬਾਕੀ ਰਹੀ ਗੱਲ ਕੁਝ ਸਾਂਝੀ ਵਿਚਾਰ ਦੀ ਇਹੀ ਹੈ ਕਿ ਜਿਹੜੇ ਕੌਮ ਦੇ ਆਪਸੀ ਮਤਭੇਦ ਹੁੰਦੇ ਆ ਅਸੀਂ ਉਹਨਾਂ ਨੂੰ ਖੁਸ਼ਹਾਲਣ ਤੋਂ ਗੁਰੇਜ ਕਰੀਏ ਇਸ ਗੱਲ ਸਾਰਿਆਂ ਤੋਂ ਲਾਗੂ ਹੋਣੀ ਚਾਹੀਦੀ ਆ ਜੇ ਅੱਜ ਸਾਡੇ ਕੋਲ ਸਮਾਜਿਕ ਮਾਧਿਅਮ ਆ ਸੋਸ਼ਲ ਮੀਡੀਆ ਦਾ ਅਸੀਂ ਉਹਦੇ ਵਿੱਚ ਜਿਹੜੀਆਂ ਘਾਟਾਂ ਮੈਨੂੰ ਦਿਸ ਰਹੀਆਂ ਨੇ ਉਹ ਧਰਮ ਦੀਆਂ ਘਾਟਾਂ ਨੀ ਉਹ ਸਾਡੀਆਂ ਇਕੱਲੇ ਇਕੱਲੇ ਦੀਆਂ ਘਾਟਾਂ ਹੋ ਸਕਦੀਆਂ ਜਿਵੇਂ ਬਹਿਸਾਂ ਬਹੁਤ ਹੀ ਗੰਭੀਰ ਬਹਿਸਾਂ ਲੋੜ ਆ ਸਮਾਜ ਰਚਾਉਣ ਦੀ ਕਿ ਡਿਸਕਸ਼ਨ
चले ना के कोई सुखी जी डिबेट ना चले जी दे जो निकलना कुछ नहीं कोई हार जीत वाली गल नहीं ये गल आ कि असि किवे अगे वधना ठीक है जिथे कोई गलती मान लेनी चाहिए मेरी होवे जां किसी दी भी होवे पर गल आ कि असि समान रचाईए जदों पहली पातशाह ने भी तो समान ही रचाए ना जदों जोगियां नाल गल जदों चली आ उह समान आ सो इस तों अगे आपां गुरु साहब तों सीध लईए सो जिहड़े आपसी मतभेद ने उन्हां तों गुरेज करिए क्योंकि साडे मतभेदां नूं वेखण वास्ते इत्थे बहुत गिणती तुहाडा तमाशा तक रही है कि किवें सिख आपस विच लड़दे भिड़दे ने अते असीं उन्हां दा मौजू आप अपना मौजू ना बनाईए सो यही है कि भाई आपसी जिहड़े मतभेद ने एक तां समाजिक तौर ते उत्ते जदों विचरदे आ साडा बोलचाल जिहड़ा ਉਹ ਸਭਿਕ ਹੋਵੇ ਕਿਉਂਕਿ ਗਾਲੀ ਗਲੋਚ ਜਾਂ ਤੂੰ ਤੂੰ ਵਾਲੀਆਂ ਗੱਲਾਂ ਨੇ ਜਿਹੜੀਆਂ ਇਹ ਸੋਭਾ ਨਹੀਂ ਦਿੰਦੀਆਂ ਸੋ ਇੱਥੇ ਅਕਸਰ ਹੀ ਜਦੋਂ ਸੋਸ਼ਲੀ ਵਿੱਚ ਜਦੋਂ ਗੱਲਾਂ ਚੱਲ ਰਹੀਆਂ ਨੇ ਕਿਉਂਕਿ ਹਰ ਇੱਕ ਇਨਸਾਨ ਦੇ ਜੇਬ 'ਚ ਫੋਨ ਆ ਜਾਂ ਉਹਦੇ ਕੋਲ ਸਮਾਂ ਇੰਨਾ ਤਾਂ ਹੈ ਜਿਵੇਂ ਭਰੀ ਜ਼ਿੰਦਗੀ ਵਿੱਚੋਂ ਕਿ ਉਹ ਆਪਣੇ ਕੰਪਿਊਟਰ ਦੇ ਕੁਝ ਮਿੰਟ ਜਾਂ ਕੁਝ ਘੰਟੇ ਇਨਸਾਨ ਕੱਢ ਲੈਂਦੇ ਆ ਜਿੱਥੋਂ ਤੱਕ ਮੈਨੂੰ ਪੰਜਾਬ ਦਾ ਪਤਾ ਸੋ ਇਸ ਤਕਨੀਕ ਨੂੰ ਆਪਾਂ ਸੁਚਾਰੂ ਰੂਪ ਦੇ ਵਿੱਚ ਵਰਤਣਾ ਵਾ ਸੋ ਆਪਸ ਦੇ ਵਿੱਚ ਜਿਹੜਾ ਮਾਹੌਲ ਆ ਉਹ ਇੱਕ ਸੰਜੀਦਗੀ ਭਰਿਆ ਅਤੇ ਜ਼ਿੰਮੇਵਾਰ ਵਾਲਾ ਹੋਵੇ ਜੀ ਜੀ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਅਖੀਰ ਚ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਜਿਹੜਾ ਇਹ ਤੁਸੀਂ ਸੋਸ਼ਲ ਮੀਡੀਆ ਦੀ ਗੱਲਬਾਤ ਕੀਤੀ ਹੈ ਬਹੁਤ ਸਾਰੇ ਸੱਜਣ ਨੇ ਜਿਹੜੇ ਵਾਰ ਵਾਰ ਵੱਡੀ ਉਮਰ ਦੇ ਵੀ ਨੇ ਸਾਡੀਆਂ ਭੈਣਾਂ ਵੀ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਡੀਆਂ ਸਾਡੇ ਤੋਂ ਜਿਹੜੀਆਂ ਵੱਡੀ ਉਮਰ ਦੀਆਂ ਜਿਹੜੀਆਂ ਸਾਡੀਆਂ ਵੱਡੀਆਂ ਭੈਣਾਂ ਨੇ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਹੈਗੀਆਂ ਨੇ ਪਰ ਜਦੋਂ ਕੋਈ ਅਜਿਹੀ ਗੱਲ ਹੁੰਦੀ ਹੈ ਨਿਰਸੰਦੇਹ ਉਹਨਾਂ ਦੇ ਮਨਾਂ ਨੂੰ ਠੇਸ ਲੱਗਦੀ ਹੈ ਉਹਨਾਂ ਨੂੰ ਦੁੱਖ ਹੁੰਦਾ ਕਿ ਇਸ ਤਰੀਕੇ ਨਾਲ ਜਿਹੜਾ ਹੈ ਇਹ ਜਿਹੜੇ ਕੌਮ ਦੇ ਜਿਹੜੇ ਲੋਕ ਨੇ ਕਿੱਧਰ ਨੂੰ ਜਾ ਰਹੇ ਨੇ ਸੋ ਕਈ ਵਾਰੀ ਮੈਨੂੰ ਲੱਗਦਾ ਕਿ ਮੇਰੇ ਪਰਿਵਾਰ 'ਚ ਵੀ ਪਿਛਲੇ ਦਿਨਾਂ ਤੋਂ ਕੁੱਝ ਉਹ ਚੱਲ ਰਹੀ ਹੈ ਇਸ ਤਰ੍ਹਾਂ ਦੀ ਬਹਿਸ ਕਿ ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਏਦਾਂ ਦਾ ਹੋਊਗਾ ਕਿ ਖਾਲਿਸਤਾਨੀ ਲੋਕ ਤਾਂ ਬੜੇ ਜ਼ਿਆਦਾ ਸੂਝਵਾਨ ਹੋ ਗਏ ਨੇ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਜਿਹੜੀ ਹੈ ਭਾਸ਼ਾ ਵਰਤਦੇ ਨੇ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ ਹੈਗਾ ਬਿਲਕੁਲ ਵੀ ਤੇ ਸਾਨੂੰ ਆਪਣੇ ਪਰਿਵਾਰਾਂ ਨੂੰ ਵੀ ਜਿਹੜਾ ਹੈ ਉਹ ਇੱਕ ਚੰਗੀ ਜਿਹੜੀ ਅਸੀਂ ਕਹਿੰਦੇ ਆ ਕਿ ਸਿੱਖਿਆ ਦੇਣੀ ਚਾਹੀਦੀ ਹੈ ਆਪਣੇ ਪਰਿਵਾਰਾਂ ਨੂੰ ਪਾਲਣਾ ਚਾਹੀਦਾ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ ਮੈਂ ਤਾਂ ਹਮੇਸ਼ਾ ਹੀ ਮਤਲਬ ਇਹ ਗੱਲ ਨੂੰ ਮਹਿਸੂਸ ਕਰਦਾ ਤੇ ਸਾਨੂੰ ਯੰਗ ਦਮ ਮਤਲਬ ਕੈਚ ਦਮ ਯੰਗ ਮਤਲਬ ਛੋਟੇ ਬੱਚਿਆਂ ਤੱਕ ਛੇਤੀ ਪਹੁੰਚ ਕਰਨੀ ਚਾਹੀਦੀ ਹੈ ਉਹਨਾਂ ਨੂੰ ਚੰਗੀ ਸੁਚਾਰੂ ਸੇਧ ਦੇਣ ਦੇ ਲਈ ਤੇ ਚੰਗਾ ਉਹਨਾਂ ਦਾ ਭਵਿੱਖ ਉਸਾਰਨ ਦੇ ਲਈ ਮੈਂ ਦੋ ਗੱਲਾਂ ਦਾ ਮੈਂ ਜ਼ਿਆਦਾ ਜ਼ੋਰ ਦਿੰਦਾ ਕਿ ਇੱਕ ਹਰ ਸਿੱਖ ਪੜ੍ਹਿਆ ਲਿਖਿਆ ਹੋਵੇ ਤੇ ਇੱਕ ਹਰ ਸਿੱਖ ਸ਼ਰਾਬ ਤੋਂ ਰਹਿਤ ਹੋਵੇ ਤੇ ਚੇਤਨ ਹੋਵੇ ਆਪਣੇ ਧਾਰਮਿਕ ਤੇ ਰਾਜਸੀ ਜਿਹੜਾ ਦ੍ਰਿਸ਼ਟੀਕੋਣ ਆ ਉਹਨੂੰ ਲੈ ਕੇ ਤੇ ਇਸ ਦੇ ਬਾਰੇ ਕੋਈ ਪ੍ਰੋਗਰਾਮ ਮਿਰਸਨ ਦੇ ਤੁਸੀਂ ਜ਼ਰੂਰ ਉਸ ਦੇ ਉੱਤੇ ਕੰਮ ਕਰ ਰਹੇ ਹੋਵੋਗੇ ਪਰ ਜਿਹੜਾ ਟਕਰਾਅ ਆ ਉਹਦੇ ਬਾਰੇ ਵੀ ਤੁਸੀਂ ਸਪਸ਼ਟ ਕਰ ਦਿੱਤਾ ਆਪਣੇ ਰਾਜਸੀ ਤੇ ਧਾਰਮਿਕ ਦ੍ਰਿਸ਼ਟੀਕੋਣ ਬਾਰੇ ਵੀ ਤੁਸੀਂ ਸਪਸ਼ਟ ਕਰ ਦਿੱਤਾ ਇੱਕ ਗੱਲ ਹੋਰ ਆ ਜਾਂਦੀ ਹੈ ਕਿ ਆਪਣੇ ਸਰੀਰਾਂ ਨੂੰ ਕਿਵੇਂ ਬਚਾਇਆ ਜਾਵੇ ਜਾਂਦੇ ਜਾਂਦੇ ਥੋੜੇ ਸ਼ਬਦਾਂ ਦੇ ਵਿੱਚ ਹੋਗੇ ਧਰਮ ਨੂੰ ਆਪਾਂ ਮੁੱਢ ਬਣਾ ਕੇ ਇਸ ਨੂੰ ਆਪਾਂ ਸੁਚਾਰੂ ਰੂਪ ਚ ਅੱਗੇ ਵਰਤ ਸਕਦੇ ਹਾਂ ਕਿਵੇਂ ਕਹੋਗੇ ਤੁਸੀਂ ਜਿਹੜੀ ਤੁਸੀਂ ਗੱਲ ਕੀ ਹੈ ਸ਼ਰਾਬਿਆਂ ਦੀ ਮੈਂ ਤਾਂ ਇਹ ਇਸ ਤੋਂ ਅੱਗੇ ਗੱਲ ਕਹਿਣੀ ਚਾਹੁੰਦਾ ਕਿ ਸਿੱਖ ਗੁਰੂ ਕਾ ਸਿੱਖ ਕੋਈ ਵੀ ਨਸ਼ਾ ਕਰਦਾ ਹੀ ਨਹੀਂ ਹੋਵੇ ਸਿੱਖ ਸਹੀ ਪਰ ਉਹ ਕਿਸੇ ਤਰ੍ਹਾਂ ਦੀਆਂ ਇਸ ਨਸ਼ਾ ਤੋਂ ਦੂਰ ਹੀ ਹੁੰਦਾ ਗੁਰੂ ਕਾ ਸਿੱਖ ਪੜ੍ਹੇ ਲਿਖਣ ਵਾਲੀ ਗੱਲ ਜਿਹੜੀ ਆ ਬਹੁਤ ਜ਼ਰੂਰੀ ਆ ਇਹ ਕਿਉਂਕਿ ਜੇ ਅਸੀਂ ਕਿਸੇ ਵੀ ਖੇਤਰ ਚ ਅੱਗੇ ਵਧਣਾ ਵਾ ਤੇ ਸਿੱਖ ਦਾ ਕੰਮ ਹੀ ਸਿੱਖਣਾ ਵਾ ਪੜ੍ਹਿਆ ਲਿਖਣਾ ਹੋਣਾ ਸਾਡਾ ਜ਼ਰੂਰੀ ਆ ਰਹੀ ਗੱਲ ਬੱਚਿਆਂ ਨੂੰ ਸਹੀ ਦਿਸ਼ਾ ਦੇਣ ਦੀ ਪਾਲਣ ਪੋਸਣ ਦੀ ਗੁਰਮਤ ਦੇ ਲੜ ਲਾਉਣ ਦੀ ਬੱਚੇ ਤਾਂ ਚੀਕਣੀ ਮਿੱਟੀ ਵਾਂਗ ਨੇ ਤੁਹਾਡੇ ਹੱਥਾਂ ਚ ਨੇ ਉਹਨਾਂ ਨੂੰ ਜਿਹੜਾ ਮਰਜ਼ੀ ਆਕਾਰ ਦੇ ਦਵੋ ਸੋ ਰਹੀ ਗੱਲ ਸਿਹਤ ਦੀ ਤੁਸੀਂ ਕੀਤੀ ਹੈ ਲਾਸਟ ਵਿੱਚ ਮੈਨੂੰ ਤਾਂ ਗੁਰੂ ਅੰਗਦ ਸਾਹਿਬ ਦਾ ਚੇਤਾ ਆਇਆ ਤੁਰੰਤ ਜਦੋਂ ਉਹਨਾਂ ਨੇ ਮਲ ਅਖਾੜੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਖਿਲਾਏ ਸੋ ਪਾਤਸ਼ਾਹ ਤਾਂ ਤੁਹਾਡੇ ਨਾਲ ਨਾਲ ਚੱਲ ਰਹੇ ਆ ਕਿ ਮੇਰਾ ਸਿੱਖ ਬਿਲਕੁਲ ਸਾਰੇ ਪਾਸੇ ਸੰਪੂਰਨ ਹੋਵੇ ਸੋ ਇਹ ਬਿਲਕੁਲ ਸਹੀ ਗੱਲ ਹੈ ਕਿ ਆਪਣੀ ਸਿਹਤ ਨੂੰ ਰਾਜ਼ੀ ਰੱਖਾਂਗੇ ਤੇ ਫਿਰ ਉਹਦੇ ਵਿੱਚ ਤਾਂ ਸਰੀਰ ਦੇ ਅੰਦਰ ਮਨ ਆ ਨਾ ਫਿਰ ਮਨ ਵੀ ਸਿਹਤਮੰਦ ਹੋਊਗਾ ਜੇ ਸਾਡਾ ਸਰੀਰ ਹੀ ਰੋਗਾਂ ਨਾਲ ਘਿਰਿਆ ਹੋਊਗਾ ਜਾਂ ਹੋਰ ਜਿਹੜੇ ਮਾਨਸਿਕ ਰੋਗ ਵੀ ਹੁੰਦੇ ਆ ਤੇ ਫਿਰ ਸਾਡਾ ਜਿਹੜਾ ਮਨ ਆ ਉਹ ਆਪਾਂ ਉਹਦੀ ਹਾਲਤ ਸਮਝ ਸਕਦੇ ਹਾਂ ਸੋ ਇਹ ਸਾਰੇ ਪਹਿਲੂਆਂ ਤੇ ਗੱਲ ਕਰਨੀ ਬਣਦੀ ਆ ਸੋ ਅੱਜ ਇੱਥੇ ਗੱਲਬਾਤ ਕਰਕੇ ਬੜਾ ਚੰਗਾ ਲੱਗਾ ਕਿਉਂਕਿ ਅੱਜ ਤਕਰੀਬਨ ਅਸੀਂ ਉਹ ਵਿਸ਼ੇ ਛੇੜੇ ਆ ਜਿਹੜੇ ਤਕਰੀਬਨ ਜਿਹਨਾਂ ਤੇ ਗੱਲ ਕਦੇ ਜ਼ਿਆਦਾ ਨਹੀਂ ਹੋਈ ਸੋ ਆਸ ਕਰਦੇ ਹਾਂ ਕਿ ਤੁਸੀਂ ਰੇਡੀਓ ਵਾਇਸ ਆਫ ਖਾਲਸਾ ਤੇ
ਅਜਿਹੀਆਂ ਗੱਲਾਂ ਜਰੂਰ ਮੌਕਾ ਵੀ ਦਿਓਗੇ ਤੇ ਆਪਾਂ ਗੱਲਾਂ ਕਰਦੇ ਰਹਾਂਗੇ। ਆਪਾਂ ਬੱਬਲਪ੍ਰੀਤ ਜੀ ਇੱਕ ਸਾਡੇ ਕਾਲਰ ਨੇ ਜੁੜੇ ਹੋਏ 6027 ਉਹਨਾਂ ਦਾ ਨੰਬਰ ਆ, ਜਾਂਦੇ ਜਾਂਦੇ ਉਹਨਾਂ ਦੇ ਨਾਲ ਗੱਲ ਕਰ ਲੈਂਦੇ ਕੀ ਕਹਿੰਦੇ ਨੇ ਉਹ 6027 6027। ਹੈਲੋ, ਹਾਂਜੀ ਭਾਈ ਸੁਰਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਦਿਆਲ ਬੋਲਦਾ ਜੀ। ਹਾਂਜੀ ਵੀਰ ਜੀ ਸਵਾਗਤ ਹੈ ਜੀ। ਹਾਂਜੀ ਹਾਂਜੀ ਸਵਾਗਤ ਹੈ ਜੀ। ਮੇਰਾ ਤਾਂ ਸਵਾਲ ਹੀ ਹੈ ਇੱਕ ਭਾਈ। ਹਾਂਜੀ ਸਵਾਗਤ ਹੈ, ਬੋਲੋ ਜੀ। ਹਾਂਜੀ, ਜਿਹੜੇ ਗੁਰਦੁਆਰਾ ਸਾਹਿਬਾਨ ਸਥਾਪਿਤ ਕਰਨ ਦਾ ਕਾਰਨ ਕੀ ਸੀਗਾ ਕਿ ਸਿਰਫ ਜਾ ਕੇ ਗੁਰਦੁਆਰੇ ਮੱਥਾ ਟੇਕਣਾ, ਜਿਹੜਾ ਕੋਈ ਸਟੇਜ ਤੇ ਪ੍ਰਚਾਰਕ ਜਾਂ ਸਟੇਜ ਸੈਕਟਰੀ ਬੋਲਦਾ ਉਹਦੀਆਂ ਗੱਲਾਂ ਸੁਣਨੀਆਂ, ਲੰਗਰ ਛਕਣਾ ਤੇ ਘਰ ਨੂੰ ਆ ਜਾਣਾ, ਜਾਂ ਕਿ ਇਹਦਾ ਕੋਈ ਹੋਰ ਮਕਸਦ ਸੀਗਾ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮਾਂ ਤਾਂ ਇਜਾਜ਼ਤ ਨੀ ਦਿੰਦਾ ਕਿ ਆਪਾਂ, ਕਿਉਂਕਿ ਇਹਦਾ ਮੈਨੂੰ ਪਤਾ ਕਿ ਤੁਸੀਂ ਜਿਹੜਾ ਜਵਾਬ ਹੈ ਇਹਦਾ ਕਾਫੀ ਵੱਡਾ ਹੋਊਗਾ। ਹਾਂ ਬਿਲਕੁਲ, ਮੈਂ ਗੁਰਬਾਣੀ ਦੀ ਤੋਕ ਇੱਥੇ ਇਸ ਕਰਕੇ ਨੀ ਪੜ ਰਿਹਾ ਕਿਉਂਕਿ ਕੁਛ ਗਲਤ ਨਾ ਹੋ ਜਾਵੇ। ਗੁਰਬਾਣੀ ਦੇ ਅਨੁਸਾਰ ਗੁਰਦੁਆਰਾ ਸਾਹਿਬ ਸਾਨੂੰ ਸੋਝੀ ਬਖਸ਼ਦੇ ਆ। ਜਦੋਂ ਸੋਝੀ ਆ ਗਈ ਤੇ ਅਸੀਂ ਸਾਰੇ ਕੰਮ ਜਿਹੜੇ ਨੇ, ਚਾਹੇ ਉਹ ਲੋਕਾਂ ਚ ਵਿਚਰਨ ਦੀ ਗੱਲ ਹੋਵੇ ਜਾਂ ਪਰਮਾਤਮਾ ਦੀ ਰਾਹ ਹੋਵੇ, ਦੋ ਹੀ ਰਾਹ ਨੇ, ਇੱਕ ਇਹ ਦੁਨੀਆਂ ਤੇ ਇੱਕ ਅਗਲੀ ਦੁਨੀਆਂ ਦਰਗਾਹ ਵਾਲੀ, ਸੋ ਸਾਨੂੰ ਸੋਝੀ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਹੀ ਦਿੰਦੇ ਆ ਜੀ। ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੈਨੂੰ ਬਹੁਤ ਵਧੀਆ ਲੱਗਿਆ ਜੀ ਅੱਜ ਆਪਾਂ ਗੱਲਬਾਤ ਕੀਤੀ ਨਿਰਸਨ ਦੇ, ਸਾਡੇ ਜਿਹੜੇ ਜਿੰਨੇ ਵੀ ਸਰੋਤੇ ਨੇ ਉਹਨਾਂ ਨੂੰ ਵੀ ਚੰਗਾ ਲੱਗਿਆ ਹੋਏਗਾ ਤੁਹਾਡੇ ਨਾਲ ਜਿਹੜੀ ਗੱਲਬਾਤ ਕੀਤੀ, ਜੋ ਤੁਸੀਂ ਗੱਲਾਂ ਕੀਤੀਆਂ ਸਾਡੇ ਨਾਲ, ਤੇ ਸਮੇਂ ਸਮੇਂ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਤੁਹਾਡਾ ਪ੍ਰੋਗਰਾਮ ਵੀ ਹੈ ਤੇ ਆਪਾਂ ਉਸ ਪ੍ਰੋਗਰਾਮ ਤੋਂ ਬਾਅਦ ਸੰਗਤਾਂ ਨੂੰ ਜਾਣੂ ਵੀ ਕਰਾਵਾਂਗੇ ਸਾਡੇ ਸਰੋਤਿਆਂ ਨੂੰ। ਸੋ ਅੱਜ ਦੇ ਲਈ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਜੁੜੇ ਸਾਡੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ। ਸੋ ਸਰੋਤਿਓ, ਇਹ ਸਨ ਭਾਈ ਬੱਬਲਪ੍ਰੀਤ ਸਿੰਘ ਜੀ, ਤੇ ਲੰਬੇ ਸਮੇਂ ਤੋਂ ਸਿੱਖ ਸੰਘਰਸ਼ ਦੇ ਨਾਲ ਜੁੜੇ ਹੋਏ ਨੇ ਜੀ, ਤੇ ਲੰਬੇ ਸਮੇਂ ਤੋਂ ਅਸੀਂ ਇਹਨਾਂ ਦੇ ਨਾਲ ਕੌਮੀ ਮਸਲਿਆਂ ਬਾਰੇ ਵੀ ਵਿਚਾਰ ਵਟਾਂਦਰਾ ਕਰਦੇ ਰਹੇ ਹਾਂ, ਤੇ ਇਹ ਵੀ ਭਾਵੇਂ ਸੇਵਾ ਕਰਦੇ ਰਹੇ ਨੇ ਕੌਮ ਦੇ ਲਈ, ਪਰ ਨਾਲ ਨਾਲ ਇਹ ਪੱਤਰਕਾਰੀ ਵੀ ਕਰਦੇ ਰਹੇ ਨੇ। ਪੱਤਰਕਾਰੀ ਦੇ ਖੇਤਰ ਵਿੱਚ ਵੀ ਇਹਨਾਂ ਨੇ ਨਾਲ ਨਾਲ ਪੈਰ ਰੱਖਿਆ ਸੀ, ਪਰ ਹੁਣ ਉਹ ਪੈਰ ਕੱਢ ਲਿਆ ਇਹਨਾਂ ਨੇ, ਪੂਰੀ ਤਰ੍ਹਾਂ ਸਿੱਖ ਸਰਗਰਮੀਆਂ ਦੇ ਨਾਲ ਜੁੜ ਗਏ ਨੇ। ਸੋ ਅੱਜ ਦਾ ਸਾਡਾ ਇਹ ਪ੍ਰੋਗਰਾਮ ਅਸੀਂ ਇੱਥੇ ਖਤਮ ਕਰਦੇ ਹਾਂ। ਸੋਮਵਾਰ ਮਿਲਾਂਗੇ ਹੁਣ, ਤੇ ਸੋਮਵਾਰ ਨੂੰ ਇੱਕ ਨਵੇਂ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਮੈਨੂੰ ਇਜਾਜ਼ਤ।